जस टीवी देख रहे हो तुम, मैं केपी सिंह, स्वागत करता है। भारत पाकिस्तान रिश्तों के विचाले दोबारा तनाव है, यह तनाव पहली बार नहीं होया, इस तो पहला भी कई बार तनाव आया, पर इस सब के विचाले अटल बिहारी वाजपेयी को याद किया जा रहा है। अटल बिहारी वाजपेयी जिहड़े दोहां मुल्कां दे विच रिश्ते चंगे चाहुंदे सीगे, इस तो अलावा होर प्रधानमंत्री ने भी चाहे आ, पर उन्होंने जिहड़ी एक गल कही सीगी गुआंढी किहो जिहा होना चाहिए, उस गुआंढी ते अज कमेंट एक रक्षा मंत्री राजनाथ सिंह ने किया है। उन्होंने कहा कि परमात्मा करे इहो जिहा गुआंढी कदे किसी नूं ना मिले, तो जो इहो जिहा कमेंट आवे तो फिर सवाल पूछना पैंदा कि सरहद ते तनाव हो, सफीर नूं वापस भेजा होवे, व्यापार रोक दिता जाए, समझौता एक्सप्रेस बंद कर दी जाए, पर यह सवाल पूछना लाजमी है कि गुआंढी किहो जिहे होण। आज बहस क्यों कर रहे हैं टू द पॉइंट, तुहानूं पॉइंट टू पॉइंट दस्सी है कि किहड़े पॉइंट्स आ जिहड़े इस बहस में चुके जाएंगे। जम्मू कश्मीर धारा 370 खत्म करने पाकिस्तान का प्रतिक्रम आया, तो सही भाषा के जिहड़े ये बोला जा रहा है कि पाकिस्तान इस पर बुखला किया, पाकिस्तान भड़किया, पर सवाल यह है पाकिस्तान भड़किया क्यों है, वह सवाल पूछना लाजमी है। उच्च पदरी मीटिंग में इमरान खान की सरकार ने फैसले लिए है, भारत के नाल कूटनीतिक ते व्यापारक रिश्ते खत्म किए जाण, ये फैसले किए गए, भारतीय सफीर नूं वापस भेजा, दुवल्ले व्यापार से रोक लगाई है, दुवल्ले पद्धर के समझौतों की जाएगी समीक्षा भी पाकिस्तान सरकार कह रही है, मामला यूएन और सुरक्षा कौंसल के सामने चुकया जाएगा, यह भी इमरान खान की सरकार ने फैसला किया। 14 अगस्त कश्मीरियों नाल एक दिन वजो मनाया जाएगा, तो 15 अगस्त जिहड़ा भारत आजादी दिहाड़ा उसनों काले दिन वजो मनाया जाएगा, ये फैसले भी होए। भारतीय विदेश मंत्रालय ने जम्मू कश्मीर के फैसले नूं अंदरूनी मामला दस्सिया, जिवें कि भारत पहला कह रहा है, दोबारा फिर कहा गया है अपने फैसले की मुड़ समीख्या करे पाकिस्तान ने, भारतीय विदेश मंत्रालय ने यह गल कही हैगी है। पाकिस्तान ने समझौता एक्सप्रैस में अपनी हदों में रोकया, तो कहा कि तुम अपने बंदे भेज दो, क्रू भेज दो, लै जाण गड्डी आ के, भी सवाल बहुत वड्डा है। पाकिस्तानी सिनेमाघरों में भारतीय फिल्मों विखाने रोक लगाई है, पहली बार नहीं लगाई, इस तो पहला भी कई रोक लग चुकी हैगी है। करतारपुर लांघे का काम जारी रहेगा, यह वड्डी डिवेलपमेंट है कि शाह महमूद कुरैशी पाकिस्तान के विदेश मंत्री यह गल कह रहे हैं। भारत का प्रतिक्रम की है, पंजाब सरकार के मुख्य मंत्री है जोड़े वो भी प्रतिक्रम दे रहे हैं, वो पहले आप देख लिए तो सुन लिए। बदल सकते हैं मगर पड़ोसी का चुनाव आपके हाथ में नहीं होता है, और जैसा पड़ोसी हमारे बगल में बैठा है, परमात्मा करे कि ऐसा पड़ोसी किसी को न मिले, परमात्मा करे कि ऐसा पड़ोसी किसी को न मिले। पाकिस्तान वालों की प्रतिक्रम आया भी सुनना जरूरी है। करतारपुर राहदारी के बारे में मैं वजाहत करना चाहता हूं, हमारी करतारपुर की कमिटमेंट स्टैंड करती है, हमारी कमिटमेंट है, और उनसे पूछे क्या उन्होंने अंडर प्रेशर किया था of the public opinion and the opinion of the Sikh community, ya ye unki khwahish thi, aur agar wo unki dili khwahish thi to kya usko wo jari rakhne ka irada rakhte hain ya nazarsani karne ka irada rakhte hain, kya Pakistan ne air space ka closure kar diya hai, nahi ऐसा नहीं किया, दिस इज फेक न्यूज। और यह नहीं हो सकता कि कश्मीरियों पे जुल्म हो तो पाकिस्तान की कौम खामोश तमाशाई बनी रहेगी। सो रेलवे की हैसियत से आज समझौता एक्सप्रेस को हमेशा हमेशा के लिए खत्म कर दिया गया है। हफ्ते में 2 दिन हम चलाते थे, सोमवार और जुमेरात को सुबह 8 बजे, जिन लोगों की टिकटों के पैसे हैं उससे कोई नहीं काटेंगे, पूरे के पूरे पैसे आके लाहौर डीएस ऑफिस से वसूल कर ले। इस डिबेट के वड्डा सवाल कोई पूछा जाएगा, वड्डा सवाल यह पूछा जाएगा धारा 370 के खात्मे मगर भारत पाकिस्तान के किहड़ियां चुनौतियां हैगियां, दोहां मुल्कां के चुनौतियां हैगियां, चुनौतियां क्यों हैगियां, दोनों दी आपसी चुनौतियां हैगियां, जां इन्हां चुनौतियां दे विचाले कोई टीचा भी हैगा, इस सारे सवाल ते बहस करांगे। पैनल साडा मौजूद हैगा, उन्हां दा तारुफ करा रहे हैं, कर्नल जयबल सिंह डिफेंस ਅਤੇ ਸਕਿਉਰਿਟੀ ਐਕਸਪਰਟ ਦੇ ਤੌਰ ਤੇ ਸਾਡਾ ਮੌਜੂਦ ਰਹਿਣਗੇ। ਕਰਨਲ ਜੈਬਰ ਸਿੰਘ ਹਰਾਂ ਦਾ ਲੰਬਾ ਤਜਰਬਾ ਹੈਗਾ ਸਰਹੱਦ ਦੇ ਦੇਸ਼ ਦੀ, ਇਹਨਾਂ ਨੇ ਸੇਵਾ ਕੀਤੀ ਹੈਗੀ, ਇਹਨਾਂ ਨੂੰ ਪਤਾ ਹੈਗਾ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਕੜੱਤਣ ਕਿਉਂ ਹੁੰਦੀ ਹੈ ਅਤੇ ਇਸ ਦੇ ਪਿੱਛੇ ਵਜ੍ਹਾ ਕੀ ਹੈਗੀ ਆ, ਇਹਨਾਂ ਨੂੰ ਸਭ ਕੁਝ ਸਮਝਣ ਦੀ ਕੋਸ਼ਿਸ਼ ਕਰਾਂਗੇ। ਧਾਰਾ 370 ਦੇ ਹੋਰ ਪਿੱਛੇ ਵੀ ਕੁਛ ਹੈਗਾ ਜਾਂ ਸਿਰਫ ਧਾਰਾ 370 ਹੈਗੀ ਆ। ਜੈਬਰ ਸਿੰਘ ਜੀ, ਤੁਹਾਡਾ ਬਹੁਤ ਸਵਾਗਤ ਹੈ। ਡਾਕਟਰ ਜਗਵੰਤ ਸਿੰਘ ਅਰਥਸ਼ਾਸਤਰੀ ਤੌਰ ਤੇ ਸਾਡਾ ਮੌਜੂਦ ਰਹਿਣਗੇ। ਡਾਕਟਰ ਜਗਵੰਤ ਸਿੰਘ ਹਰਾਂ ਦਾ ਲੰਬਾ ਤਜਰਬਾ, ਡਾਕਟਰ ਜਗਵੰਤ ਸਿੰਘ ਹਰਾਂ ਨੂੰ ਪਤਾ ਹੈਗਾ ਕਿ ਅਰਥਚਾਰਾ ਕਿੰਨਾ ਮਜ਼ਬੂਤ ਹੈ ਅਤੇ ਕਿੰਨਾ ਕਮਜ਼ੋਰ ਹੈ, ਅਤੇ ਇਸ ਸਭ ਦੇ ਵਿਚਾਲੇ ਪੰਜਾਬ 'ਤੇ ਅਸਰ ਕੀ ਹੁੰਦਾ ਜਦੋਂ ਪੰਜਾਬ ਦਾ ਜ਼ਿਕਰ ਜਿਹੜਾ ਮਨਫੀ ਹੋ ਜਾਵੇ ਇਸ ਡਿਬੇਟ ਦੇ ਵਿੱਚੋਂ, ਅਤੇ ਫਿਰ ਸਵਾਲ ਉੱਠਦਾ ਕਿ ਪੰਜਾਬ ਦਾ ਜ਼ਿਕਰ ਕਿਉਂ ਨਹੀਂ ਹੋ ਰਿਹਾ ਹੈਗਾ। ਇਸ ਕਰਕੇ ਡਾਕਟਰ ਜਗਵੰਤ ਸਿੰਘ ਹਰਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਜਗਵੰਤ ਸਿੰਘ, ਤੁਹਾਡਾ ਬਹੁਤ ਸਵਾਗਤ ਹੈ। ਮਲਵਿੰਦਰ ਸਿੰਘ ਕੰਗ ਇਹ ਯੂਥ ਲੀਡਰ ਨੇ ਅਤੇ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਨੇ। ਮਲਵਿੰਦਰ ਸਿੰਘ ਕੰਗ ਇਸ
ਨੌਜਵਾਨ ਦੀ ਸਿਆਸਤ ਨੂੰ ਚੰਗੀ ਤਰ੍ਹਾਂ ਸਮਝਦੀ ਹੈ, ਜੋ ਨੌਜਵਾਨ ਪੀੜ੍ਹੀ ਇਹ ਸੋਚਣ ਲੱਗ ਪਵੇ ਕਿ ਭਾਰਤ ਪਾਕਿਸਤਾਨ ਰਿਸ਼ਤਿਆਂ ਦੇ ਵਿਚਾਲੇ ਜਿਹੜੀ ਕੜਤਨ ਦੂਰ ਨਹੀਂ ਹੋਊਗੀ ਅਤੇ ਸਾਨੂੰ ਕੁਛ ਮਿਲੇਗਾ ਨਹੀਂ, ਅਤੇ ਜਦੋਂ ਭਾਰਤੀ ਜਨਤਾ ਪਾਰਟੀ ਜਾਂ ਕੇਂਦਰ ਸਰਕਾਰ ਇਹ ਦਾਅਵਾ ਕਰੇ ਕਿ ਧਾਰਾ 370 ਖਤਮ ਕਰਨ ਨਾਲ ਹੀ ਜੰਮੂ ਕਸ਼ਮੀਰ ਦਾ ਵਿਕਾਸ ਹੋ ਸਕਦਾ, ਫਿਰ ਉਸ 'ਤੇ ਸਵਾਲ ਉੱਠਣ ਲਾਜ਼ਮੀ ਹੈ ਕਿ ਧਾਰਾ 370 ਕੀ ਬਾਕੀ ਹਿੱਸਿਆਂ ਵਿੱਚ ਨਹੀਂ ਲੱਗੀ ਹੋਈ ਜਾਂ ਲੱਗੀ ਹੋਈ ਸੀ, ਜਿੱਥੇ ਵਿਕਾਸ ਹੋਇਆ ਜਾਂ ਨਹੀਂ ਹੋਇਆ ਬਹੁਤ ਸਾਰੇ ਸਵਾਲ ਇਹੋ ਜਿਹੇ ਆ। ਕਾਂਗ ਸਾਹਿਬ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਾਂਗ ਸਾਹਿਬ ਦਾ ਪ੍ਰਤੀਕਰਮ ਲਵਾਂਗੇ ਪਾਕਿਸਤਾਨ 'ਤੇ ਕੀ ਕਹਿੰਦੇ ਆ। ਕਾਂਗ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਅਰਜੀਵ ਦਾਰਾ ਸਾਹਿਬ ਸਵਰਾਜ ਇੰਡੀਆ ਦੇ ਬੁਲਾ ਰਹੇ, ਅਰਜੀਵ ਦਾਰਾ ਸਾਹਿਬ ਮੈਂ ਵਾਰ ਵਾਰ ਜ਼ਿਕਰ ਕਰਦਾ ਕਿ ਪ੍ਰਸ਼ਾਂਤ ਭੂਸ਼ਣ ਅਤੇ ਯੋਗਿੰਦਰ ਯਾਦਵ ਹਰਨ ਦਾ ਜਦੋਂ ਨਜ਼ਰੀਆ ਇਸ 'ਤੇ ਹੋਵੇ ਤਾਂ ਫਿਰ ਰਾਜੀਵ ਗੁਦਾਰਾ ਨੂੰ ਸੱਦਣਾ ਲਾਜ਼ਮੀ ਹੋ ਜਾਂਦਾ। ਇਹ ਪੇਸ਼ੇ ਤੋਂ ਵਕੀਲ ਨੇ ਅਤੇ ਰਾਜੀਵ ਗੁਦਾਰਾ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਇੱਕ ਵਕੀਲ ਦੇ ਤੌਰ 'ਤੇ ਇਹ ਕਿਸ ਤਰ੍ਹਾਂ ਇਸ ਪੂਰੇ ਮਾਮਲੇ ਨੂੰ ਸਮਝਦੇ ਆ, ਕਿਉਂਕਿ ਇਹ ਕਾਨੂੰਨੀ ਮਾਮਲਾ ਵੀ ਹੈਗਾ ਅਤੇ ਸਿਆਸੀ ਮਾਮਲਾ ਵੀ ਹੈਗਾ। ਗੁਦਾਰਾ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਮਲਵਿੰਦਰ ਸਿੰਘ ਕੰਗ ਤੁਹਾਨੂੰ ਪੁੱਛਣਾ ਹੋਗਾ। ਕੰਗ ਸਾਹਿਬ, ਬਹੁਤ ਹੀ ਚਰਚਾ ਦੇ ਵਿੱਚ ਅਕਸਰ ਇਹ ਹੁੰਦਾ ਕਿ ਪਾਕਿਸਤਾਨ ਬੁਖਲਾ ਗਿਆ, ਪਾਕਿਸਤਾਨ ਭੜਕਿਆ, ਪਾਕਿਸਤਾਨ ਡਰ ਗਿਆ। ਮੈਂ ਇਹੋ ਜਿਹਾ ਸਵਾਲ ਨਹੀਂ ਕਰੂੰਗਾ ਕੰਗ ਸਾਹਿਬ, ਮੇਰਾ ਸਵਾਲ ਬੜਾ ਸਧਾਰਨ ਹੈਗਾ। ਭਾਰਤ ਪਾਕਿਸਤਾਨ ਅਖੇ ਚੁਣੌਤੀ ਕੀ ਹੈਗੀ ਹੈ? ਧਾਰਾ 370 ਦਾ ਖਾਤਮਾ ਕਰਕੇ ਕੀ ਪਾਕਿਸਤਾਨ ਨੂੰ ਅਸੀਂ ਭੜਕਾਇਆ ਹੈਗਾ ਜਾਂ ਪਾਕਿਸਤਾਨ ਬੇਵਜ੍ਹਾ ਇਸ 'ਤੇ ਰਿਐਕਟ ਕਰ ਰਿਹਾ? ਨਹੀਂ, ਪਹਿਲਾ ਰਿਐਕਸ਼ਨ ਤਾਂ ਮੇਰਾ ਇਹੀ ਆ ਵੀ ਧਾਰਾ 370 ਨੂੰ ਹਟਾਉਣਾ ਜਾਂ ਲਾਉਣਾ ਇਹ ਸਾਡਾ ਇੰਟਰਨਲ ਮੈਟਰ ਹੈ, ਇਹ ਭਾਰਤ ਦਾ ਸਾਡੇ ਮੁਲਕ ਦਾ ਮੈਟਰ ਹੈ। ਔਰ ਮੈਨੂੰ ਲੱਗਦਾ ਹੈ ਵੀ ਇਹ ਖਾਮ ਖਾਂ ਜਿਹੜਾ ਹੈਗਾ ਤੂੰ ਮੇਰਾ ਮਹਿਮਾਨ ਵਾਲੀ ਗੱਲ ਪਾਕਿਸਤਾਨ ਕਰ ਰਿਹਾ ਹੈ, ਔਰ ਇਸ ਕਰਕੇ ਪਾਕਿਸਤਾਨ ਨੂੰ ਇਸ 'ਤੇ ਕਿਸੇ ਤਰ੍ਹਾਂ ਦਾ ਵੀ ਕੋਈ ਬਿਆਨਬਾਜ਼ੀ, ਕਿਸੇ ਤਰ੍ਹਾਂ ਦੀ ਗੱਲ ਕਰਨ ਦੀ, ਕਿਸੇ ਤਰ੍ਹਾਂ ਦੀ ਬੁਖਲਾਹਟ ਦਿਖਾਉਣ ਦੀ ਲੋੜ ਨਹੀਂ ਸੀ, ਪਰ ਇਹ ਦਿਖਾ ਰਿਹਾ। ਅੱਛਾ, ਚਲੋ, ਇੱਥੋਂ ਤੱਕ ਤੁਹਾਡਾ ਬਿਆਨ ਸੀਮਤ ਹੈ। ਜਗਵੰਤ ਸਿੰਘ ਜੀ, ਵੈਸੇ ਤਾਂ ਮੈਂ ਸਵਾਲ ਤੁਹਾਡੇ ਤੋਂ ਲੈਣਾ ਸੀਗਾ ਪਰ ਮੈਂ ਰੁਕ ਕੇ ਸਵਾਲ ਤੁਹਾਡੇ ਤੋਂ ਲਊਂਗਾ। ਕਰਨ ਜੈਵੰਤ ਸਿੰਘ, ਇੱਕ ਡਿਫੈਂਸ ਐਕਸਪਰਟ ਦੇ ਤੌਰ 'ਤੇ ਤੁਸੀਂ ਇਸ ਸਾਰੀ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿਚਾਲੇ ਕੁੜੱਤਣ ਹੈ, ਇਹ ਕੁੜੱਤਣ ਸਿਰਫ ਇੱਕ ਸਾਈਨ ਹੈ ਜਾਂ ਪੱਕੇ ਤੌਰ 'ਤੇ ਕੁੜੱਤਣ ਰਹਿਣ ਵਾਲੀ ਹੈਗੀ ਹੈ? ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਤਾਂ ਇੰਡੀਆ ਅਤੇ ਪਾਕਿਸਤਾਨ ਦੇ ਵਿੱਚ ਪਹਿਲੇ ਹੀ ਇੱਕ ਐਲੀਮੈਂਟ ਆਫ ਕੰਫਲਿਕਟ ਚੱਲ ਹੀ ਰਿਹਾ ਹੈ। ਠੀਕ ਹੈ, ਅਤੇ ਉਸ ਐਲੀਮੈਂਟ ਆਫ ਕੰਫਲਿਕਟ ਨੂੰ ਉਹ ਬੇਸਿਕਲੀ ਕਸ਼ਮੀਰ ਦੇ ਵਿੱਚ ਉਹਦੀ ਉਹ ਗੇਮ ਪਲੇ ਆਊਟ ਹੋ ਰਹੀ ਹੈ ਪ੍ਰੋਕਸੀ ਵਾਰ ਦੇ ਹਿਸਾਬ ਦੇ ਨਾਲ। ਹੁਣ ਉਹ ਐਲੀਮੈਂਟ ਆਫ ਕੰਫਲਿਕਟ ਐਸਕਲੇਟ ਕਰੇਗਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਹਿਲੇ ਵੀ ਬਹੁਤ ਅੱਗੇ ਤੱਕ ਪਹੁੰਚ ਕੇ ਵਾਪਸ ਆਇਆ ਹੈ। ਇੱਕ ਜ਼ਮਾਨਾ ਸੀਗਾ ਜਦੋਂ 10 to 15,000 ਟੈਰਰਿਸਟ ਉਹਨਾਂ ਨੇ ਉੱਥੇ ਭੇਜ ਦਿੱਤੇ ਸੀਗੇ, ਅਤੇ ਉਹਨੂੰ ਘੱਟ ਕਰਕੇ ਹੁਣ ਦਾ ਜਿਹੜਾ ਆਲਮੋਸਟ ਨੋਰਮਲਸੀ ਦਾ ਸਿਚੁਏਸ਼ਨ ਹੈ ਜਿੱਥੇ ਟੈਰਰਿਸਟ ਐਲੀਮੈਂਟ ਜਿਹੜਾ ਹੈ ਫੋਰਨ ਟੈਰਰਿਸਟ ਐਲੀਮੈਂਟ 40% 200 ਦੇ ਵਿੱਚੋਂ ਰਹਿ ਗਿਆ, ਅਤੇ ਬਟ ਲਾਈਨ ਆਫ ਕੰਟਰੋਲ ਦੀ ਵਾਇਲੇਸ਼ਨ ਚੱਲਦੀ ਹੈ। ਉਹਨਾਂ ਦੀ ਬਟਾਲੀਅਨ ਐਕਸ਼ਨ ਟੀਮਸ ਜਿਹੜੀਆਂ ਨੇ ਬੈਡ ਟੀਮਸ ਨੇ ਉਹ ਬਹੁਤ ਜ਼ਿਆਦਾ ਐਕਟਿਵ ਨੇ, ਉਹ ਸਾਡੇ ਉੱਤੇ ਐਮਬੁਸ਼ਸ ਕਰਨ ਦੀ ਕੋਸ਼ਿਸ਼ ਕਰਦੇ ਨੇ, ਟੈਰਰਿਸਟ ਨੂੰ ਇਨਫਿਲਟਰੇਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਸਾਡੇ ਯੂਥ ਨੂੰ ਗੁੰਮਰਾਹ ਕਰਨ ਦੇ ਵਾਸਤੇ ਕੋਸ਼ਿਸ਼ ਕਰਦੇ ਨੇ ਉੱਥੇ ਪੈਸੇ ਭੇਜਦੇ ਨੇ। ਤੁਹਾਡੀਆਂ ਸਾਰੀਆਂ ਗੱਲਾਂ 'ਚ ਦਮ ਹੈਗਾ, ਸਵਾਲ ਇਹ ਹੈਗਾ ਧਾਰਾ 370 ਖਤਮ ਕਰਕੇ ਕੀ ਇਹ ਸਾਰੀਆਂ ਚੀਜ਼ਾਂ ਅਸੀਂ ਰੋਕ ਲਵਾਂਗੇ ਜਿਹੜੇ ਚੀਜ਼ਾਂ ਤੁਸੀਂ ਜ਼ਿਕਰ ਕਰ? ਨਾ ਨਾ, ਸਾਡੇ ਨੌਜਵਾਨ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਦਹਿਸ਼ਤਗਰਦੀ ਹੈ। ਫਿਰ ਸਵਾਲ ਹੈ ਕਿੱਥੇ ਧਾਰਾ 370 ਦੇ ਖਤਮ ਕਰਕੇ? ਕਹਿੰਦੇ ਤਾਂ ਪੂਰਾ ਉੱਥੇ ਜੰਨਤ ਨੂੰ ਹੋਰ ਵੱਡੀ ਜੰਨਤ ਬਣਾ ਦਿੱਤਾ ਜਾਵੇ। ਨਹੀਂ ਨਹੀਂ ਨਹੀਂ, ਦੇਖੋ ਐਜ਼ ਫਾਰ ਐਜ਼ ਦਿਸ ਡਿਫੈਂਸ ਐਂਡ ਸਿਕਿਉਰਿਟੀ ਇਜ਼ ਕੰਸਰਨਡ ਆਫ ਜੰਮੂ ਐਂਡ ਕਸ਼ਮੀਰ, ਉਹਦੇ ਵਿੱਚ ਕੋਈ ਫਰਕ ਨਹੀਂ ਹੈ। ਉੱਥੇ ਜਿਹੜੀ ਟਾਸਕ ਹੈਗੀ ਉੱਥੋਂ ਦੀ ਸਿਕਿਉਰਿਟੀ ਫੋਰਸਿਸ ਦੀ, ਉਹ ਇਨਫੈਕਟ ਜ਼ਿਆਦਾ ਚੈਲੇਂਜਿੰਗ ਹੋ ਗਈ ਹੈ, ਬਿਕੋਜ਼ ਨੀਅਰ ਟਰਮ ਦੇ ਵਿੱਚ ਪਾਕਿਸਤਾਨ ਇਸ ਕੰਫਲਿਕਟ ਨੂੰ ਐਸਕਲੇਟ ਕਰਨ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕਰੇਗਾ। ਯਾਨੀ ਕਿ ਸਿਕਿਉਰਿਟੀ ਦੇ ਮਾਮਲੇ ਵਿੱਚ ਅਸੀਂ ਹੋਰ ਜ਼ਿਆਦਾ ਖਤਰਨਾਕ ਦੌਰ ਦੇ ਵਿੱਚ ਪਹੁੰਚ? ਬਿਲਕੁਲ ਬਿਲਕੁਲ, ਬਹੁਤ ਵੱਡਾ ਚੈਲੇਂਜ ਹੈ, ਬਹੁਤ ਵੱਡਾ। ਹਾਂ ਕੰਗ ਸਾਹਿਬ, ਕੁਝ ਕਹਿਣਾ ਚਾਹ ਰਹੇ? ਮੈਂ ਧਾਰਾ 370 ਦਾ ਬੇਸਿਕਲੀ ਜਿਹੜਾ ਪਰਪਸ ਸੀ ਖਤਮ ਕਰਨ ਦਾ, ਕਿ ਭਾਈ ਜੀ ਮੈਂ ਦਰੁਸਤ ਕਰਦਾ ਤੁਹਾਡੇ ਚੈਨਲ ਦੇ, ਇੱਕ ਪਰਸੈਪਸ਼ਨ ਬਣੀ ਹੋਈ ਸੀ ਵੀ ਕਸ਼ਮੀਰ ਵਾਲੇ ਜਿਹੜੇ ਲੋਕ ਉਹ ਬਗਾਨੇ ਆ, ਹਾਲਾਂਕਿ ਕਸ਼ਮੀਰ ਸਾਡਾ ਅਭਿੰਨ ਅੰਗ ਹੈ ਸ਼ੁਰੂ ਤੋਂ ਅਸੀਂ ਕਹਿੰਦੇ ਹਾਂ, ਔਰ ਮੇਰੀ ਗੱਲ ਸੁਣ, ਔਰ ਕਸ਼ਮੀਰ ਵਾਲੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਬੇਗਾਨੇਪਨ ਦਾ ਅਹਿਸਾਸ ਸੀ, ਉਹਦਾ ਜਿਹੜਾ ਰੇੜਕਾ ਸੀ ਉਹ ਧਾਰਾ 370 ਸੀ, ਉਹ ਧਾਰਾ 370 ਇਸ ਕਰਕੇ ਖਤਮ ਕੀਤੀ ਗਈ ਆ, ਔਰ ਇਹ ਜਿਹੜੀ ਪਰਸੈਪਸ਼ਨ ਹੈ, ਇਹ ਪਰਸੈਪਸ਼ਨ ਬਦਲਣ ਵਾਸਤੇ ਠੀਕ ਹੈ ਧਾਰਾ 370 ਖਤਮ ਕੀਤੀ। ਮਾਲਵਿੰਦਰ ਸਿੰਘ, ਧਾਰਾ 370 ਖਤਮ ਕਰਕੇ ਕੀ ਜੰਮੂ ਕਸ਼ਮੀਰ ਜਾਂ ਕਸ਼ਮੀਰੀ ਜਿਹਨਾਂ ਤੁਸੀਂ ਕਹਿੰਦੇ ਹੋ ਉਹ ਮੁੱਖ ਧਾਰਾ ਵਿੱਚ ਸ਼ਾਮਲ ਹੋ ਗਿਆ? ਨਹੀਂ ਨਹੀਂ, ਯੈਸ, ਜੰਮੂ ਕਸ਼ਮੀਰ ਦੇ ਲੋਕਾਂ ਨੂੰ ਔਰ ਭਾਰਤ ਦੇ ਬਾਕੀ ਸੂਬਿਆਂ ਦੇ ਲੋਕਾਂ ਦਾ ਜਦੋਂ ਆਪਸ 'ਚ ਮੇਲਜੋਲ ਵਧੂਗਾ ਅਤੇ ਰਿਸ਼ਤੇ ਜਿਹੜੇ ਹੈਗੇ ਆ ਜਿਨ੍ਹਾਂ ਨੂੰ ਦੂਸਰੇ ਗੁਆਂਢੀ ਦੇਸ਼ ਮਿਸਯੂਜ਼ ਕਰਦਾ ਰਿਹਾ ਕਿਸੇ ਨਾ ਕਿਤੇ ਕਸ਼ਮੀਰੀਆਂ ਨੂੰ ਸਾਡੇ ਦੇਸ਼ ਦੇ ਖਿਲਾਫ ਹੀ, ਉਹ ਜਿਹੜਾ ਚੀਜ਼ ਹੈ ਉਹ ਖਤਮ ਹੋਊਗੀ ਔਰ ਇਹ ਪਰਸੈਪਸ਼ਨ ਖਤਮ ਹੋਊਗੀ ਕਸ਼ਮੀਰ ਕੋਈ ਦੂਸਰੀ ਦੁਨੀਆ, ਕਸ਼ਮੀਰ ਸਾਡੇ ਤੋਂ ਵਾਂਝ ਹੈ। ਠੀਕ ਹੈ, ਇੱਕ ਸਵਾਲ ਮੈਂ ਹੋਰ ਲੈਣਾ, ਪੰਜਾਬ, ਬੰਗਾਲ ਅਤੇ ਕੇਰਲਾ ਕੀ ਮੁੱਖ ਧਾਰਾ ਵਿੱਚ ਸ਼ਾਮਲ ਹੈਗੇ ਇਸ? ਆਲਰੇਡੀ। ਅੱਛਾ ਠੀਕ ਹੈ, ਗੁਦਾਰਾ ਸਾਹਿਬ, ਗੁਦਾਰਾ ਸਰ,
ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਵਿੱਚ ਕੁੜੱਤਣ ਆਈ ਹੈ ਇੱਕ ਵਾਰ ਫਿਰ। ਇਸ ਕੁੜੱਤਣ ਨੂੰ ਤੁਸੀਂ ਕਿਸ ਨਜ਼ਰੀ ਨਾਲ ਦੇਖਦੇ ਹੋ? ਵਪਾਰ ਬੰਦ ਕਰ ਦਿਓ, ਸਫੀਰ ਸੱਦ ਲਓ, ਇੱਧਰ ਸੱਦ ਲਓ, ਡਾਇਲੋਗ ਕਿਵੇਂ ਹੋਊਗਾ ਫਿਰ? ਡਾਇਲੋਗ ਤਾਂ ਬੰਦ ਹੋਣ ਦੇ ਕਗਾਰ 'ਤੇ ਖੜਾ। ਦੁਨੀਆ ਦੇ ਕਿਸੇ ਵੀ ਦੇਸ਼ਾਂ ਦੇ ਵਿੱਚ, ਜੋ ਪੜੋਸੀ ਦੇਸ਼ ਹੋਣ, ਦੁਨੀਆ ਦੇ ਕਿਸੇ ਵੀ ਸਮਾਜ ਦੇ ਵਿੱਚ, ਦੇਸ਼ਾਂ ਦੇ ਵਿੱਚ ਕੋਈ ਕੁੜੱਤਣ ਨਹੀਂ ਹੋਣੀ ਚਾਹੀਦੀ। ਮਧੁਰ ਸੰਬੰਧ ਰਹਿਣੇ ਚਾਹੀਦੇ ਨੇ, ਸ਼ਾਂਤੀ ਰਹਿਣੀ ਚਾਹੀਦੀ ਹੈ, ਇਹਦਾ ਨਿਊਨਤਮ। ਪਰ ਮੈਂ ਇੱਕ ਸ਼ੁਰੂ ਵਿੱਚ ਗੱਲ ਕਹੀ ਸੀ, ਅਟਲ ਬਿਹਾਰੀ ਵਾਜਪਾਈ ਜੋ ਕਮੈਂਟ ਕਰਦੇ ਸੀਗੇ ਗੁਆਂਢੀਆਂ ਦੇ ਬਾਰੇ, ਜੋ ਰਾਜਨਾਥ ਸਿੰਘ ਹਰਾਂ ਨੇ ਕਮੈਂਟ ਕੀਤਾ ਗੁਆਂਢੀਆਂ ਦੇ ਬਾਰੇ, ਉਹਨਾਂ ਦੋਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ? ਦੇਖੋ, ਵਾਜਪੇਈ ਜੀ ਜੋ ਕਰਦੇ ਸੀ, ਉਹ ਤੋਂ ਤਾਂ ਇਸ ਹੁਣ ਦੀ ਜਿਹੜੀ ਬੀਜੇਪੀ ਸਰਕਾਰ ਹੈ ਇਹਦਾ ਕੋਈ ਲੈਣਾ ਦੇਣਾ ਹੀ ਨਹੀਂ ਗਾ, ਬਿਲਕੁਲ ਕਿਤੇ ਪਾਸੇ ਜਾ ਚੁੱਕੀ ਹੈ। ਮੈਂ ਕੱਲ੍ਹ ਵੀ ਇੱਥੇ ਜ਼ਿਕਰ ਕੀਤਾ ਸੀ, ਵਾਜਪੇਈ ਜੀ ਨੇ ਬਹੁਤ ਕੈਟੇਗਰੀਕਲੀ ਕਿਹਾ ਸੀ ਕਸ਼ਮੀਰ ਦੇ ਪੂਰੇ ਮਾਮਲੇ ਦਾ ਹੱਲ ਕਸ਼ਮੀਰੀਅਤ, ਜਮਹੂਰੀਅਤ, ਇਨਸਾਨੀਅਤ ਦੇ ਦਾਇਰੇ ਦੇ ਵਿੱਚ ਹੋਣਾ। ਇਸ ਸਰਕਾਰ ਨੇ ਜਿਹੜੇ ਕੀਤਾ, ਉਹਨੇ ਤਿੰਨਾਂ ਚੀਜ਼ਾਂ ਨੂੰ ਤਬਾਹ ਕੀਤਾ, ਤਿੰਨਾਂ ਚੀਜ਼ਾਂ ਦੀ ਕੋਈ ਕਦਰ ਨਹੀਂ ਕੀਤੀ। ਕੰਗ ਸਾਹਿਬ ਨੇ ਕਿਹਾ ਸੀ ਕਿ ਇੰਟਰਨਲ ਮਾਮਲਾ ਹੈ, ਅਤੇ ਕਿਉਂ ਗੱਲ, ਇਹ ਕਿਹੋ ਜਿਹਾ ਇੰਟਰਨਲ ਹੈ ਜਿਹਦੇ ਵਿੱਚ ਕਸ਼ਮੀਰ ਦੇ ਲੋਕ ਸ਼ਾਮਿਲ ਨੇਗੇ, ਮੁੱਖਿਆ ਧਾਰਾ ਦੇ ਵਿੱਚ ਆ ਗਏ, ਇਹ ਵੀ ਇਹਨਾਂ ਨੇ ਕਿਹਾ। ਪਰ ਉੱਥੇ ਤਾਂ ਉਹਨਾਂ ਦੇ ਘਰਾਂ 'ਤੇ, ਜਵਾਨ 'ਤੇ ਸਾਰੇ ਥਾਂ ਤਾਲੇ ਲੱਗੇ ਨੇ, ਕਰਫਿਊ ਲੱਗੇ ਨੇ, ਧਾਰਾ 144 ਲੱਗੀ, ਫੌਜ ਭੇਜਣ ਦੀ ਸਾਨੂੰ ਲੋੜ ਪਈ। ਇੰਨੀ ਫੋਰਸਿਸ ਭੇਜਣ ਤੋਂ ਬਾਅਦ ਅਸੀਂ ਲਾਗੂ ਕਰਕੇ ਫਿਰ ਅਸੀਂ ਕਹਿੰਦੇ ਨੋਰਮਲ ਸੀ ਹੈ, ਜੇ ਨੋਰਮਲ ਸੀ ਤਾਂ ਸਾਨੂੰ ਕਿਉਂ ਭੇਜਣਾ ਪਿਆ? ਦੈਟ ਇਜ਼ ਅ ਬਿਗ ਕੁਐਸਚਨ। ਇਸ ਹਾਲਤ ਦੇ ਵਿੱਚ ਜਿਹੜਾ ਇੰਡੀਅਨ ਗੌਰਮੈਂਟ ਨੇ ਬਿਨਾਂ ਕਸ਼ਮੀਰ ਦੇ ਲੋਕਾਂ ਨੂੰ ਸਲਾਹ ਵਿਸ਼ਵਾਸ 'ਚ ਲਿੱਤਿਆ, ਅਤੇ ਫਿਰ ਜਿਹੜਾ ਇਹਨਾਂ ਨੇ ਕਿਹਾ ਹੁਣ ਵਿਸ਼ਵਾਸ ਹੋਏਗਾ, ਆਪਣਾਪਨ ਹੋ ਗਿਆ। ਵਿਸ਼ਵਾਸ ਇਸ ਤਰ੍ਹਾਂ ਨਹੀਂ ਹੁੰਦਾ ਕਦੇ ਵੀ ਕਿਸੇ ਵੀ ਸਮਾਜ ਨੂੰ, ਕਿਸੇ ਵੀ ਪਰਿਵਾਰ ਦੇ ਵਿੱਚ ਇੱਕ ਬੱਚੇ ਨੂੰ ਨਹੀਂ ਹੁੰਦਾ ਜਦੋਂ ਤੁਸੀਂ ਉਸ ਬੱਚੇ ਨੂੰ ਪੁੱਛੇ ਬਿਨਾਂ ਉਹਦੇ ਬਾਰੇ ਫੈਸਲੇ ਕਰਦੇ ਹੋ। ਉਹ ਫੈਸਲੇ ਜਦੋਂ ਉਹਨੂੰ ਪੁੱਛ ਕੇ ਕਰਦੇ ਹੋ। ਸਵਾਲ ਹੋਰ ਵੀ ਅਰਜੀ ਦਾ, ਵੈਸੇ ਸਵਾਲ ਮੈਂ ਪੁੱਛਣਾ ਨਹੀਂ ਚਾਹੁੰਦਾ ਸੀਗਾ ਕਿ ਪੁੱਛ ਕੇ ਫੈਸਲਾ ਹੋ ਸਕਦਾ ਸੀ? ਬਿਲਕੁਲ ਹੋ ਸਕਦਾ ਸੀ, ਹੋ ਸਕਦਾ ਸੀ। ਹਾਂ, ਡਾਇਲੋਗ ਦੇ ਨਾਲ ਮਸਲਾ ਨਿਬੜ ਸਕਦਾ ਸੀ? ਬਿਲਕੁਲ ਹੋ ਸਕਦਾ ਸੀ। ਡਾਇਲੋਗ ਦੇ ਨਾਲ ਮਸਲਾ ਕੀ ਹੱਲ ਹੋਣਾ ਸੀ? ਇਹ ਸਭ ਤੋਂ ਵੱਡਾ ਸਵਾਲ ਹੈ ਕਿ ਹੋ ਸਕਦਾ ਸੀ ਜੇ ਤੁਸੀਂ ਉਹਨਾਂ ਨੂੰ ਜਿਹੜਾ ਸਮਝੌਤਾ ਉਹਨਾਂ ਨਾਲ ਤੁਸੀਂ ਕੀਤਾ ਸੀ, ਜੇ ਤੁਸੀਂ ਇੰਨੇ ਸਾਲਾਂ ਤੱਕ ਲਗਾਤਾਰ ਵਿਸ਼ਵਾਸ ਦਵਾਇਆ ਹੁੰਦਾ ਕਿ ਅਸੀਂ ਤੁਹਾਡੇ ਸਮਝੌਤੇ ਦੀ ਉਹਦੀ ਕਦਰ ਕਰਦੇ ਹਾਂ, ਤੁਹਾਡੀ ਭਾਵਨਾਵਾਂ ਦੀ ਕਦਰ ਕਰਦੇ ਹਾਂ, ਤੁਹਾਡੇ ਐਸਪੀਰੇਸ਼ਨਸ ਦੀ ਕਦਰ ਕਰਦੇ ਹਾਂ, ਪੂਰਾ ਦੇਸ਼ 'ਤੇ ਤੁਸੀਂ ਇੱਕ ਹੈਗੇ ਹੋ, ਉਹ ਕਸ਼ਮੀਰੀ ਔਰ ਹਮੀਏ, ਜੇ ਮੁਲਾਣੇ ਤੋਂ ਆ ਕੇ ਪੁਲਵਾਮਾ ਤੋਂ ਬਾਅਦ ਇੱਥੋਂ ਹਜ਼ਾਰਾਂ ਸਟੂਡੈਂਟਸ ਨੂੰ ਵਾਪਸ ਨਾ ਅਸੀਂ ਧੱਕੇ ਮਾਰੇ ਹੁੰਦੇ, ਇਸ ਤਰ੍ਹਾਂ ਦੀ ਘਟਨਾਵਾਂ ਨਾ ਹੁੰਦੀਆਂ, 370 ਰਹਿੰਦੇ ਆ ਉਹਨਾਂ ਦੇ ਬਹੁਤ ਸਾਰੇ ਕਾਨੂੰਨ ਉੱਥੇ ਲਾਗੂ ਕਰਕੇ ਅਸੀਂ ਉਹਨੂੰ ਵਾਇਲੇਟ ਨਾ ਕੀਤਾ ਹੁੰਦਾ, ਲਗਾਤਾਰ ਉੱਥੇ ਚੁਣਾਵਾਂ ਤੋਂ ਵਾਂਝੇ ਕਰਕੇ ਉਹਨਾਂ ਨੂੰ ਆਪਦੀ ਸਰਕਾਰਾਂ ਚੋਣ ਤੋਂ ਵਾਂਝੇ ਕਰਕੇ ਉੱਥੇ ਮਿਲਟਰਾਈਜ਼ ਨਾ ਕੀਤਾ ਹੁੰਦਾ, ਤਾਂ ਫਿਰ ਕੌਨਫੀਡੈਂਸ ਬਿਲਡ ਕਰ ਸਕਦੇ ਸੀ ਅਸੀਂ। ਜੇ ਉਹ ਕਰਦੇ ਤੇ ਫਿਰ ਉੱਥੋਂ ਦੇ ਲੋਕ ਤੇ ਇੱਥੋਂ ਇੰਡੀਆ, ਪੂਰਾ ਇੰਡੀਆ ਇੱਕ ਹੋ ਕੇ ਗੱਲ ਕਰ ਸਕਦਾ, ਡਾਇਲੋਗ ਮਿਸ, ਡਾਇਲੋਗ ਕਿਸੇ ਵੀ ਸਮਾਜ ਦੇ ਵਿੱਚ ਹੋ ਸਕਦਾ, ਡਾਇਲੋਗ ਮਿਸ। ਇੱਕ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਊਂਗਾ, ਕਰਨਾ ਜੈਪੈਸ ਸੰਖਾਰ ਤੋਂ ਸਮਝਣ ਦੀ ਕੋਸ਼ਿਸ਼ ਕਰੂੰਗਾ ਇਸ ਪੂਰੇ ਮਾਮਲੇ ਬਾਰੇ ਕੀ ਸੋਚਦੇ ਆ, ਗੁਆਂਢੀ ਕਿਹੋ ਜਿਹੇ ਹੋਣ। ਇਹ ਬਹੁਤ ਵੱਡਾ ਵਿਸ਼ਾ ਹੈਗਾ, ਗੁਆਂਢੀ ਕਿਹੋ ਜਿਹੇ ਹੋਣ, ਪਰ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਕੁਝ ਮਿੰਟਾਂ ਦੇ ਵਿੱਚ ਇਸ ਵਿਸ਼ੇ ਨੂੰ ਸਮੇਟਣ ਦੀ, ਉਸ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ ਸਿਆਸਤ ਅਤੇ ਸਰਹੱਦ ਦੇ ਵਿਚਾਲੇ ਜਿਹੜੇ ਆਮ ਲੋਕ ਹੈਗੇ ਆ, ਆਮ ਬਛਿੰਦੇ ਹੈਗੇ ਆ, ਉਹਨਾਂ 'ਤੇ ਕੀ ਅਸਰ ਪੈਂਦਾ ਹੈਗਾ? ਜੇ ਕਸ਼ਮੀਰੀਆਂ ਦੀ ਗੱਲ ਕੀਤੀ ਜਾ ਰਹੀ ਹੈ, ਜੇ ਪੰਜਾਬੀਆਂ ਦੀ ਗੱਲ ਕੀਤੀ ਜਾ ਰਹੀ, ਲਹਿੰਦਾ ਪੰਜਾਬ 'ਤੇ ਚੜ੍ਹਦਾ ਪੰਜਾਬ, ਉਹਨਾਂ 'ਤੇ ਕੀ ਅਸਰ ਪੈਂਦਾ? ਦਿੱਲੀ 'ਤੇ ਇਸਲਾਮਾਬਾਦ 'ਤੇ ਅਸਰ ਪੈਂਦਾ ਕਿ ਨਹੀਂ ਪੈਂਦਾ? ਬ੍ਰੇਕ ਤੋਂ ਵਾਪਸ ਆ ਕੇ ਪੁੱਛਣਾ ਜ਼ਰੂਰ ਹੈ। ਅਸੀਂ ਵੱਡਾ ਸਵਾਲ ਇਹ ਪੁੱਛ ਰਹੇ ਹਾਂ ਸੀ, ਤਾਰਾ 370 ਦੇ ਖਾਤਮੇ ਮਗਰੋਂ ਭਾਰਤ ਪਾਕਿਸਤਾਨ ਅੱਗੇ ਕਿਹੜੀਆਂ ਚੁਣੌਤੀਆਂ? ਕਰਨ ਜੈਵਲ ਸਿੰਘ, ਗੁਆਂਢੀ ਬਦਲ ਨਹੀਂ ਜਾ ਸਕਦੇ, ਗੁਆਂਢੀ ਕਿਹੋ ਜਿਹੇ ਹੋਣ, ਹੁਣ ਵਿਚਾਰਧਾਰਾ ਤਾਂ ਬਦਲ ਰਹੀ ਹੈਗੀ ਹੈ, ਜੋ ਵਿਚਾਰਧਾਰਾ ਬਦਲਦੀ ਹੈਗੀ ਆ ਅਤੇ ਵਿਚਾਰ ਬਦਲਦੇ ਹੈਗੇ, ਜੋ ਵਿਚਾਰ ਬਦਲਦੇ ਆ ਤਾਂ ਫਿਰ ਸ਼ਾਇਦ ਆ ਜਿਹੜੇ ਹਾਲਾਤ ਬਦਲਦੇ ਹੈਗੇ, ਜੋ ਹਾਲਾਤ ਬਦਲਦੇ ਆ ਅਤੇ ਫਿਰ ਚਿੰਤਾ 'ਚ ਪੈਂਦੇ ਆ ਪੰਜਾਬੀ ਅਤੇ ਕਸ਼ਮੀਰੀ। ਕੀ ਕਹੋਗੇ ਜੈਵਲ ਸਿੰਘ? ਸਭ ਤੋਂ ਪਹਿਲੇ ਤਾਂ ਜੋ ਪਿਛਲਾ ਮੇਰੇ ਕੋ ਪੈਨਲਿਸਟ ਨੇ ਗੱਲ ਕੀਤੀ ਆ ਉਹਦੇ 'ਤੇ ਮੈਂ ਥੋੜ੍ਹਾ ਜਿਹਾ ਕਮੈਂਟ ਕਰਨਾ ਚਾਹੁੰਦਾ ਜੀ। ਮੈਨੂੰ ਮਤਲਬ ਕਿਸੇ ਵੀ ਇੱਕ ਕਮਿਊਨਿਟੀ ਜਾਂ ਕਿਸੇ ਰੀਜਨ ਦੇ ਬਾਰੇ ਗੱਲ ਕਰਨ ਤੋਂ ਪਹਿਲੇ ਉਹਨੂੰ ਉਹਦੀ ਰਿਸਪੈਕਟ ਉਹਨੂੰ ਦੇਣੀ ਬਹੁਤ ਜ਼ਰੂਰੀ ਹੁੰਦੀ ਹੈ। ਮੈਂ ਸਟੱਡੀ ਕਰ ਰਿਹਾ ਬਹੁਤ ਡੀਪਲੀ ਜੰਮੂ ਕਸ਼ਮੀਰ ਨੂੰ ਪਿਛਲੇ 15 ਸਾਲ ਤੋਂ, ਅਤੇ ਉਹਨਾਂ ਨੂੰ ਮੈਂ ਪਹਿਲੇ ਵੀ ਜਾਣਦਾ, ਮੈਂ ਉੱਥੇ ਨੌਕਰੀ ਕੀਤੀ ਹੈ, ਮੇਰੇ ਬਹੁਤ ਦੋਸਤ ਨੇ ਉੱਥੇ, ਕਸ਼ਮੀਰੀ ਮੁਸਲਮਾਨ, ਕਸ਼ਮੀਰੀ ਪੰਡਿਤ ਮੇਰੇ ਬਹੁਤ ਜ਼ਿਆਦਾ ਦੋਸਤ ਨੇ। ਹੁਣ ਜਦੋਂ ਗੱਲ ਆਉਂਦੀ ਹੈ ਗੱਲਬਾਤ ਦੀ, ਅਤੇ ਗੱਲਬਾਤ ਤੁਸੀਂ ਕੋਮਨ ਕਸ਼ਮੀਰੀ ਦੇ ਨਾਲ ਨਹੀਂ ਕਰ ਰਹੇ ਹੋ, ਤੁਸੀਂ ਗੱਲਬਾਤ ਤੁਹਾਨੂੰ ਕਰਨ ਦੇ ਵਾਸਤੇ ਐਸੇ ਲੋਕ ਜੇ ਹੁਰੀਅਤ ਹੋ ਗਈ ਜਾਂ ਮੇਨ ਸਟ੍ਰੀਮ ਪਾਰਟੀਜ਼ ਹੋ ਗਈ ਜੇ ਜੋ ਆਪਣੇ ਆਪ ਨੂੰ ਉਹਨਾਂ ਦਾ ਰਿਪ੍ਰੈਜੈਂਟੇਟਿਵ ਬੁਲਾਉਂਦੇ ਨੇ। ਠੀਕ ਹੈ, ਹੁਣ ਅਗਰ ਫਾਰੂਕ ਅਬਦੁੱਲਾ ਕਿਧਰੋਂ ਦੀ ਸ਼੍ਰੀਨਗਰ ਪ੍ਰੋਪਰ ਤੋਂ 1% ਵੋਟ ਲੈ ਕੇ 3000 ਬੰਦਿਆਂ ਦੀ ਵੋਟ ਲੈ ਕੇ ਆਪਣੇ ਆਪ ਨੂੰ ਪੂਰੇ ਜੰਮੂ ਕਸ਼ਮੀਰ ਦਾ ਰਿਪ੍ਰੈਜੈਂਟੇਟਿਵ ਕਹਿੰਦਾ ਹੈ, ਅਤੇ ਉਹ ਕਿੱਥੋਂ ਦੀ ਉੱਥੋਂ ਦਾ ਰਿਪ੍ਰੈਜੈਂਟੇਟਿਵ ਬਣ ਗਿਆ, ਅਤੇ ਕਿੰਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਵਾਜਪਾਈ ਜੀ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਡਾਕਟਰ ਮਨਮੋਹਨ ਸਿੰਘ ਨੇ ਆਪਣੀ ਦੋਨੋਂ ਟਰਮਸ ਦੇ ਵਿੱਚ 4 ਵਾਰ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਰਾਊਂਡ ਟੇਬਲ ਕਾਨਫਰੰਸਿਸ ਕੀਤੀਆਂ ਗਈਆਂ, ਮੋਦੀ ਜੀ ਉੱਥੇ ਕਿੰਨੀ ਵਾਰ ਗਏ, ਮੋਦੀ ਜੀ ਨੇ ਆਪਣਾ ਕੈਰੀਅਰ ਸਟੇਕ 'ਤੇ ਲਗਾਇਆ ਇੱਕ ਮੇਨ ਸਟ੍ਰੀਮ ਪਾਰਟੀ ਦੇ ਨਾਲ
ਤੇ ਇੱਕ ਸਰਕਾਰ ਬਣਾਉਣ ਵਾਸਤੇ ਬਟ ਇਹਨਾਂ ਸਾਰਿਆਂ ਤੋਂ ਇੱਕ ਨਤੀਜਾ ਨਿਕਲਿਆ ਕਿ ਉੱਥੇ ਕੋਈ ਵੀ ਐਸਾ ਬੰਦਾ ਨਹੀਂ ਹੈ ਲੀਡਰ ਨਾਲ ਗੱਲਬਾਤ ਹੋ ਸਕੇ ਕਰਨਾ ਜਾਇਬਾ ਸਰ ਤੁਸੀਂ ਇਹ ਗੱਲ ਕਿਸ ਦਾਅਵੇ ਨਾਲ ਕਹਿ ਸਕਦੇ ਹੋ ਕਿ ਮੋਦੀ ਸਾਹਿਬ ਨੇ ਉਹਦਾ ਕਰੀਅਰ ਹੈ ਜਿਹੜਾ ਉਹ ਸਟੇਕ ਤੇ ਲਾਤਾ ਮੈਂ ਜਦੋਂ ਬੀਜੇਪੀ ਨੇ ਪੀਡੀਪੀ ਦੇ ਨਾਲ ਇੱਕ ਗਠਬੰਧਨ ਬਣਾਇਆ ਸੀਗਾ ਤੇ ਸਾਰੇ ਕਹਿ ਰਹੇ ਸੀਗੇ ਕਿ ਇਟ ਇਜ਼ ਸਮਥਿੰਗ ਵਿਚ ਇਜ਼ ਵੈਰੀ ਰੋਂਗ ਹੈ ਔਰ ਬਾਅਦ ਦੇ ਵਿੱਚ ਅਲਟੀਮੇਟਲੀ ਉਹ ਪ੍ਰੂਵ ਵੀ ਹੋ ਗਿਆ ਦੈਟ ਇਟ ਵਾਸ ਨਾਟ ਅ ਵੈਰੀ ਰਾਈਟ ਡਿਸੀਜਨ ਟੂ ਬੀ ਟੇਕਨ ਤੇ ਓਬਵੀਅਸਲੀ ਇਟ ਵਾਸ ਅ ਰਿਸਕ ਇਟ ਵਾਸ ਅ ਪੋਲੀਟੀਕਲ ਰਿਸਕ ਬੀਜੇਪੀ ਜੀ ਦੀ ਏਡੀ ਏਡੀ ਅਲੱਗ ਆਈਡੀਓਲੋਜੀ ਹੈ ਉਹ ਪੀਡੀਪੀ ਦੇ ਨਾਲ ਇਹ ਰਿਸਕ ਨਹੀਂ ਹੈਗਾ ਧਾਰਾ 370 ਖਤਮ ਕਰਕੇ ਇਹ ਰਿਸਕ ਨਹੀਂ ਹੈਗਾ ਬੇਸਿਕਲੀ ਠੇਕੇਦਾਰ ਬਣ ਚੁੱਕੇ ਸੀ ਦੋ ਤਿੰਨ ਪਰਿਵਾਰ ਸੈਂਟਰ ਤੋਂ ਕਿਸੇ ਤਰ੍ਹਾਂ ਦੀ ਵੀ ਜਿਹੜੀ ਮਦਦ ਜਾਣੀ ਉਹ ਉਹਨਾਂ ਦੇ ਜਿਹੜੇ ਤਿੰਨ ਚਾਰ ਠੇਕੇਦਾਰ ਬਣੇ ਹੋਏ ਸੀ ਚਾਹੇ ਉਹ ਮਹਿਬੂਬਾ ਫੈਮਿਲੀ ਹੋਵੇ ਚਾਹੇ ਆਪਣੇ ਫਾਰੂਕ ਅਬਦੁੱਲਾ ਹੋਣ ਅਮਰ ਅਬਦੁੱਲਾ ਉਹਨਾਂ ਦੇ ਫਾਦਰ ਸਾਹਿਬ ਹੋਣ ਔਰ ਉਹਨਾਂ ਦੇ ਨੇੜੇ ਤੇੜੇ ਵਾਲਿਆਂ ਤੱਕ ਹੀ ਸੀਮਿਤ ਸੀ ਇੱਕ ਗੱਲ ਦੂਸਰੀ ਗੱਲ ਜਿਹੜੀ ਗੁਰਦਾਰਾ ਸਾਹਿਬ ਕਹਿ ਰਹੇ ਆ ਅਟਲ ਬਿਹਾਰੀ ਵਾਜਪੇਈ ਦਾ ਜ਼ਿਕਰ ਕੀਤਾ 370 ਜਨਸੰਘ ਦੇ ਟਾਈਮ ਵੀ ਸਾਡੇ ਏਜੰਡੇ ਸੀ ਕਿ ਇਹਨੂੰ ਖਤਮ ਕਰਨਾ ਔਰ ਅਟਲ ਬਿਹਾਰੀ ਵਾਜਪੇਈ ਜਦੋਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਬਣੇ ਆ ਉਦੋਂ ਵੀ ਉਸ ਏਜੰਡੇ ਸੀਗੇ ਏਜੰਡਾ ਵੱਖਰਾ ਹੋ ਸਕਦਾ ਏਜੰਡੇ ਨੂੰ ਲਾਗੂ ਕਰਨਾ ਉਹਦਾ ਤਰੀਕਾ ਵੱਖਰਾ ਹੋ ਸਕਦਾ ਉਹਨਾਂ ਨੇ ਕਸ਼ਮੀਰੀਅਤ ਜਮਹੂਰੀਅਤ ਦੀ ਗੱਲ ਕੀਤੀ ਮੋਦੀ ਸਾਹਿਬ ਵੀ ਕਰ ਰਹੇ ਆ ਦੂਸਰੀ ਕਿਹੜੀ ਗੱਲ ਸਾਡੀ ਉਦੋਂ ਬਹੁਮਤ ਵਾਲੀ ਸਰਕਾਰ ਨਹੀਂ ਸੀ ਤੀਸਰੀ ਜਿਹੜੀ ਇਹ ਗੱਲ ਕਰ ਰਹੇ ਵੀ ਗੱਲਬਾਤ ਕਰਨੀ ਚਾਹੀਦੀ 70 ਸਾਲ ਹੋ ਗਏ ਕੇਪੀ ਜੀ ਗੱਲਬਾਤ ਕਦੋਂ ਨਹੀਂ ਹੋਈ ਕਾਂਗਰਸ ਟਾਈਮ ਗੱਲਬਾਤ ਨਹੀਂ ਹੋਈ ਸੈਪਰੇਟਿਸਟ ਨਾਲ ਗੱਲਬਾਤ ਤੁਸੀਂ ਕੁੱਲ ਮਿਲਾ ਕੇ ਪਰਿਵਾਰਵਾਦ ਦੀ ਰਾਜਨੀਤੀ ਪਰਿਵਾਰਵਾਦੀ ਰਾਜਨੀਤੀ ਖਤਮ ਕਰਨੀ ਸੀ ਉੱਥੇ ਰਿਸਕ ਲਿਆ ਸੀ ਜਿਹੜਾ ਕਰਨਲ ਸਾਹਿਬ ਨੇ ਗੱਲ ਕਹੀ ਬਿਲਕੁਲ ਸਹੀ ਕਿਹਾ ਉਹਨਾਂ ਨੇ ਪੀਡੀਪੀ ਨਾਲ ਪੋਲੀਟੀਕਲ ਰਿਸਕ ਹੈ ਇੱਕ ਮਿੰਟ ਪੋਲੀਟੀਕਲ ਰਿਸਕ ਸਥਿਤੀ ਨੂੰ ਸੁਧਾਰਿਆ ਜਾਵੇ ਪੋਲੀਟੀਕਲ ਰਿਸਕ ਹੈ ਜਾਂ ਬਾਰਡਰ ਰਿਸਕ ਨਹੀਂ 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 ਅਸੀਂ ਇਸ ਕਰਕੇ ਵੀ ਕਸ਼ਮੀਰ ਦੀ ਸਥਿਤੀ ਨੂੰ ਬਦਲਿਆ ਜਾਵੇ ਲੇਕਿਨ ਨਹੀਂ ਬਦਲੀ ਗਈ ਔਰ ਇਸ ਕਰਕੇ 370 ਹੀ ਸਾਨੂੰ ਲੱਗਿਆ ਅੜਿੱਕਾ ਮੇਨ ਹੈ ਇਸ ਨੂੰ ਖਤਮ ਕੀਤਾ ਜਾਊਗਾ ਔਰ ਕਸ਼ਮੀਰ ਔਰ ਬਾਕੀ ਮੁਲਕ ਦੇ ਹਿੱਸਾ ਦੇ ਲੋਕ ਜਦੋਂ ਆਪਸ 'ਚ ਮਿਲ ਜੁਲਣਗੇ ਇੱਕ ਦੂਸਰੇ ਦੇ ਆਉਣ ਜਾਣਗੇ ਤੇ ਇਹ ਸਮੱਸਿਆ ਖਤਮ ਹੋ ਜਾਊਗੀ ਪਹਿਲਾਂ ਵੀ ਆਉਂਦੇ ਜਾਂਦੇ ਸੀ ਨਾ ਉੱਥੇ ਕੋਈ ਇਨਵੈਸਟ ਕਰ ਸਕਦਾ ਸੀ ਨਾ ਇਨਵੈਸਟ ਕਰਨ ਵਾਲਾ ਸਵਾਲ ਵੱਖਰਾ ਜੇ ਕੋਈ ਰਿਸ਼ਤੇਦਾਰ ਨਹੀਂ ਆਉਣ ਜਾਣ ਵਾਲੀ ਗੱਲ ਹੈ ਜਿਹੜੀ ਆਉਂਦੀ ਮੇਰੀ ਗੱਲ ਸੁਣੋ ਕਸ਼ਮੀਰ ਦੇ ਵੇਟਰ ਬਣ ਸਕਦੇ ਆ ਪੰਜਾਬ 'ਚ ਪੰਜਾਬੀ ਜਾ ਕੇ ਉੱਥੇ ਕੋਈ ਕੰਮ ਨਹੀਂ ਕਰ ਸਕਦੇ ਦੇਖੋ ਇਹ ਕਿਤੇ ਨਾ ਕਿਤੇ ਇੱਕ ਹੀ ਮੁਲਕ ਕਿਸ ਤਰ੍ਹਾਂ ਹੋ ਰਿਹਾ ਆਪਣੇ ਗੁਦਾਰ ਸਾਹਿਬ ਇਹ ਕਰਕੇ ਮੈਨੂੰ ਇਹ ਲੱਗਦਾ ਠੀਕ ਠੀਕ ਆ ਕੰਗ ਸਾਹਿਬ ਤੁਹਾਡਾ ਪੁਆਇੰਟ ਆ ਗਿਆ ਤੁਹਾਡਾ ਪੁਆਇੰਟ 370 ਅੜਿੱਕਾ ਸੀ ਮੇਨ ਇਹਦੇ ਤੁਹਾਡਾ ਪੁਆਇੰਟ ਆ ਗਿਆ ਡਾਕਟਰ ਜਗਵੰਤ ਸਿੰਘ ਸਵਾਲ ਇਹ ਹੈਗਾ ਜਦੋਂ ਇਹ ਸਾਰਾ ਕੁਝ ਹੁੰਦਾ ਸਰ ਹੱਦਾਂ ਤੇ ਕੜੱਤਣ ਪੈਦਾ ਹੁੰਦੀ ਹੈ ਉਦੋਂ ਕਸ਼ਮੀਰ ਤੇ ਪੰਜਾਬ ਦੇ ਉੱਤੇ ਸਭ ਤੋਂ ਜ਼ਿਆਦਾ ਅਸਰ ਪੈਂਦਾ ਹੈਗਾ ਉਸ ਸਭ ਦੇ ਵਿਚਾਲੇ ਅਰਥਚਾਰਾ ਜਿਹੜਾ ਉਹ ਕਿੰਨਾ ਪ੍ਰਭਾਵਿਤ ਹੁੰਦਾ ਕਿਉਂਕਿ ਸਭ ਕੁਝ ਪੈਸੇ ਨਾਲ ਹੀ ਚੱਲਣਾ ਜਦੋਂ ਦੋ ਮੁਲਕਾਂ ਦੇ ਵਿੱਚ ਇਸ ਤਰੀਕੇ ਦੇ ਤਣਾਅ ਦੀ ਸਥਿਤੀ ਬਣਦੀ ਹੈ ਅਤੇ ਉਸ 'ਤੇ ਕੁਛ ਆਫਸ਼ੂਟ ਬਹੁਤ ਸਿੱਧੇ ਹੁੰਦੇ ਆ ਕਿ ਜਿਹੜੇ ਤੁਹਾਡੇ ਨੋਰਮਲ ਪੋਲੀਟੀਕਲ ਰਿਲੇਸ਼ਨਸ਼ਿਪ ਹੈ ਤੁਹਾਡੇ ਹਾਈ ਕਮਿਸ਼ਨ ਦੇ ਰਿਲੇਸ਼ਨ ਹੈ ਤੁਹਾਡੇ ਟ੍ਰੇਡ ਦੇ ਰਿਲੇਸ਼ਨ ਹੈ ਉਹ ਸਾਰਿਆਂ 'ਤੇ ਅਸਰ ਨਜ਼ਰ ਆਉਂਦਾ ਅਤੇ ਟ੍ਰੇਡ 'ਤੇ ਵੀ ਅਸਰ ਆਉਣਾ ਟ੍ਰੇਡ 'ਤੇ ਅਸਰ ਉੱਥੇ ਆਉਣਾ ਜਿੱਥੇ ਜ਼ਿਆਦਾਤਰ ਟ੍ਰੇਡ ਦੀ ਕੁਛ ਪੋਸੀਬਿਲਿਟੀ ਹੈ ਉਹ ਤਾਂ ਇੱਕ ਕਸ਼ਮੀਰ ਦੇ ਵਿੱਚੋਂ ਇੱਕ ਹਿੱਸਾ ਬਣਦਾ ਇੱਕ ਪੰਜਾਬ ਦੇ ਅਟਾਰੀ ਬਾਰਡਰ ਆਪਣੇ ਵਾਹਗਾ ਬਾਰਡਰ ਤੋਂ ਬਣਦਾ ਹੈ ਔਰ ਤੀਸਰਾ ਜਿਹੜਾ ਬੰਬੇ ਤੋਂ ਕਰਾਚੀ ਦੂਜੇ ਦੇ ਤਾਂ ਹੁੰਦਾ ਪਰ ਜੇ ਆਪਾਂ ਟੋਟੈਲਿਟੀ ਦੇਖੀਏ ਤਾਂ ਜਿਹੜਾ ਪਾਕਿਸਤਾਨ ਅਤੇ ਹਿੰਦੁਸਤਾਨ ਦੇ ਵਿੱਚ ਟੋਟਲ ਟ੍ਰੇਡ ਹੈ ਉਹ ਕੋਈ ਬਹੁਤ ਜ਼ਿਆਦਾ ਹੈ ਨਹੀਂ ਟੋਟਲ ਟ੍ਰੇਡ ਹੀ $2 ਬਿਲੀਅਨ ਦੇ ਕਰੀਬ ਹੈ ਠੀਕ ਹੈ ਤੁਹਾਡੀ ਗੱਲ ਅਤੇ ਉਸ ਦਾ ਹਿੰਦੁਸਤਾਨ ਦੀ ਇਕੋਨਮੀ 'ਤੇ ਤਾਂ ਕੋਈ ਬਹੁਤ ਜ਼ਿਆਦਾ ਅਸਰ ਹੋਣਾ ਹਿੰਦੁਸਤਾਨ ਦੀ ਇਕੋਨਮੀ 'ਤੇ ਨਹੀਂ ਅਸਰ ਪੈਂਦਾ ਜਗਵੰਤ ਸਿੰਘ ਜੀ ਪਰ ਮੈਨੂੰ ਥੋੜ੍ਹਾ ਜਿਹਾ ਪੰਜਾਬ ਨੂੰ ਸੈਂਟਰਿਕ ਕਰਨਾ ਪਊਗਾ ਮੈਂ ਜਿਹੜੀ ਗੱਲ ਕਰ ਰਿਹਾ ਕਿ ਪੰਜਾਬ ਅਤੇ ਕਸ਼ਮੀਰ ਦੀ ਇਕੋਨਮੀ 'ਤੇ ਕੁਛ ਉਸਦਾ ਅਸਰ ਜ਼ਰੂਰ ਪੈਂਦਾ ਉਹ ਅਸਰ ਪੰਜਾਬ ਦੀ ਇਕੱਲੀ ਇਕੋਨਮੀ 'ਤੇ ਜ਼ਿਆਦਾ ਇਸ ਕਰਕੇ ਪੈਂਦਾ ਵੀ ਇਹਨਾਂ ਦੇ ਰਸਤੇ ਹੀ ਕੁਛ ਚੀਜ਼ਾਂ ਦਾ ਜਿਹੜੀ ਕਹਿ ਲਓ ਟ੍ਰੇਡ ਹੋ ਰਿਹਾ ਹੁੰਦਾ ਅਤੇ ਕੁਛ ਅਸਰ ਤਾਂ ਪੈਂਦਾ ਮੇਰਾ ਸਵਾਲ ਡਾਕਟਰ ਜਗਵੰਤ ਸਿੰਘ ਤੁਸੀਂ ਬਹੁਤ ਅੱਛੇ ਇਕੋਨਮਿਸਟ ਹੋ ਮੈਨੂੰ ਪਤਾ ਹੈਗਾ ਪਰ ਸਵਾਲ ਇਹ ਹੈਗਾ ਡਾਕਟਰ ਜਗਵੰਤ ਸਿੰਘ ਜੇ ਤੁਸੀਂ ਵੀ ਇਹ ਲੋਕ ਮੰਨਦੇ ਹੈਗੇ ਆ ਕਿ ਪੰਜਾਬ ਦੀ ਇਕੋਨਮੀ 'ਤੇ ਅਸਰ ਪੈਂਦਾ ਹੈਗਾ ਜੇ ਜੰਮੂ ਕਸ਼ਮੀਰ ਦੇ ਲਈ ਇੱਕ ਵੱਖਰਾ ਫੈਸਲਾ ਕੀਤਾ ਜਾ ਸਕਦਾ ਤਾਂ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦੇ ਕੇ ਅਕੋਮੋਡੇਟ ਕਰੋ ਨਾ ਜੇ ਪੰਜਾਬ 'ਤੇ ਹਮੇਸ਼ਾ ਅਸਰ ਪੈਂਦਾ ਪੰਜਾਬ ਦੇ ਕਿਸਾਨ ਉੱਜੜਨੇ ਸ਼ੁਰੂ ਹੋ ਜਾਂਦੇ ਜਦੋਂ ਸਰਹੱਦਾਂ 'ਤੇ ਸਿਕਿਉਰਟੀ ਵੱਧ ਜਾਂਦੀ ਹੈ ਉਦੋਂ ਪੰਜਾਬ ਦਾ ਜ਼ਿਕਰ ਕਿਉਂ ਨਹੀਂ ਹੁੰਦਾ ਉਦੋਂ ਪੰਜਾਬ ਨੂੰ ਮਨਫੀ ਕਰਕੇ ਕਿਉਂ ਦੇਖਿਆ ਜਾਂਦਾ ਫਿਰ ਮੈਂ ਸ਼ਾਇਦ ਪਹਿਲਾਂ ਵੀ ਇਹ ਗੱਲ ਕਹੀ ਸੀ ਔਰ ਕੰਗ ਸਾਹਿਬ ਮੇਰੀ ਇਸ ਗੱਲ ਨਾਲ ਸਹਿਮਤ ਨਹੀਂ ਹੋਣਗੇ ਰਿਐਕਟ ਵੀ ਕਰ ਸਕਦੇ ਆ ਮੇਰਾ ਐਜ਼ ਨੋਨ ਪੋਲੀਟੀਕਲ ਓਬਜ਼ਰਵਰ ਦੇ ਤੌਰ 'ਤੇ ਮੇਰੀ ਇਸ ਓਪੀਨੀਅਨ ਤਕਰੀਬਨ ਬਣ ਚੁੱਕਾ ਕਿ ਪੰਜਾਬ ਕੇਂਦਰ ਸਰਕਾਰ ਦੇ ਕਿਸੇ ਪ੍ਰਾਇਰਟੀ 'ਚ ਫਿੱਟ ਨਹੀਂ ਹੁੰਦਾ ਏਜੰਡੇ ਵਿੱਚ ਸ਼ਾਮਲ ਨਹੀਂ ਹੈਗਾ ਉਹ ਕਿਸੇ ਪ੍ਰਾਇਰਟੀ 'ਚ ਫਿੱਟ ਨਹੀਂ ਤਾਂ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦਿੱਤਾ ਜਾ ਸਕਦਾ ਪੰਜਾਬ ਦੀ ਸਥਿਤੀ ਜਿਸ ਤਰੀਕੇ ਨਾਲ ਕੁਛ ਖਾਸ ਕਰਕੇ ਅਰਥਚਾਰੇ ਦੇ ਤੌਰ 'ਤੇ ਡਿਟੀਰੀਏਟ ਹੋਈ ਆ ਜਿੱਦਾਂ ਦੇ ਉਹਨਾਂ ਦੇ ਫਿਸਕਲ ਪ੍ਰੋਬਲਮ ਆਈਆਂ
वो 14th फ्रांस कमीशन इस सरकार के आने बाद सब तो पहला झटका ही पंजाब को दिता गया और उस तो बाद रिलीफ ना दी तो कोई चीज़ रही नहीं। इस करके मैं उस गल नहीं समझा कि यह केंद्र सरकार पंजाब के अर्थ अर्थ कह लो कि अर्थचारे बारे कोई इन्होंने चिंता है ज उस तरह कोई नज़र है जो कोई इसका नुकसान होगा उन्होंने कंपनसेट करेगी यदि उम्मीद मैं बिल्कुल उम्मीद नहीं है। हाँ जी मैं एक बार बार इतने कर्नल साहब ने भी किया कंग साहब ने भी किया कि जी उत्थे तो बार बार गल हुई नाल ये भी दसाया जे जे तीन फैमिली जिन्होंने एक दिन इन्होंने समझौता करके सरकार चलाई तो तीन फैमिली सारा कुछ लुटती रही जेडे प्रतिनिधि नहीं सी 1.5% 2% वोट आए उन्होंने गल करते रहे। मैं जी गल कही सी गलबात यह नहीं होंगी कि मैं थोड़े नाल एक विश्वास का रिश्ता ही नहीं बनावांगा तो आके गल कर लाँगा वो भी जो थोड़े प्रतिनिधि उन्होंने गल कर लाँगा। मैं कश्मीरी लोगों की गल कर रहा कश्मीरी लोगों इंडिया की सरकार जो इंडिया की सरकार असं कहने तो कश्मीर की सरकार अड्ड गल कर करके गल करते हैं उस सरकार नू लगातार सालों तक एक रिश्ता बनाने की लोड़ सी और रिश्ता नहीं बनया जदों कंग साहब भी कह रहे हैं कि वह अड्ड महसूस करते सी ते ही इज एडमिटिंग कि वह रिश्ता नहीं बनया सी जदों तक कोई रिश्ता नहीं बनया फिर तुसी उन्हां दे उन्हां प्रतिनिधियों नाल गल कर रहे हो जिहड़े प्रतिनिधि नहीं असल च ते असल च इहदा फारसिकल है ना कि गलबात होंदी रही गलबात तुसी लोकां नाल एक रिश्ता बनाना सी फिर यह करना सी। दूजी गल कंग साहब ने क्या ना जी हुणे ते रिश्ता बनया खतरनाक स्थिति पहुंचेगी फिर क्या नहीं कोई रिस्क नहीं गा सो यह बड़ी अजीब गल है सिक्योरिटी थ्रेट बढ़ है ये भी कहेंगे फिर दूजे पास अस कहेंगे नहीं कोई गल नहीं गी। तीजी गल डेवलपमेंट की गल हो रही है डेवलपमेंट पंजाब का हुणी साथी ने दसिया इकोनोमिस्ट साथी ने साडे उन्हां नूं जानकारी है तुसीं भी गल कीती जे पंजाब उन्हां दे किसे उद्देश दी नहीं इन्ना विकास करन दी इच्छा है तो पंजाब नूं क्यों वांझे रखा जांदा। मैं पंजाब की गल भी नहीं करता तुहाडा मेवात हरियाणे दे विच दिल्ली दे नज़दीक लगता है किन्ना कि विकास कर लिया उत्थे तो कोई 370 नहीं गई पूरा उत्तर प्रदेश पूरा राजस्थान पूरा छत्तीसगढ़ पूरा झारखंड पूरा उड़ीसा कित्थे कित्थे विकास होने की बजाय बल्कि लुट हुई है रिसोर्सिज की जे विकास का एजेंडा होंदा तो जिथे 370 नहीं उत्थे भी होया होंदा यह बिल्कुल फारसी गल का है कि 370 खत्म होंदी विकास हो जाएगा किस तरह हो सकता है ठीक है मैं थोड़े पूरी ठीक है विकास विकास के तरीके जिहड़े ने लोगों नाल एक संबंध बनेगा लोग उत्थे हैगे वो उत्थे बिजनेस कर सकते हैं ਤੁਸੀਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਹੌਲ ਦਿਓ ਕਿ ਉਹ ਕਰ ਸਕੇ ਉੱਥੇ ਤਾਂ ਟੂਰਿਜ਼ਮ ਜੇ ਤੁਸੀਂ ਮਾਹੌਲ ਇੰਨਾ ਵਧੀਆ ਕਰਤਾ ਤੇ ਉੱਥੇ ਟੂਰਿਜ਼ਮ ਆਪਣੇ ਆਪ ਗਰੋ ਕਰਦਾ ਹਾਂ ਡਾਟ ਜੋਨ ਸਰ ਇਹ ਅਚਾਨਕ ਕਹਿ ਦੇਣਾ ਫਿਰ ਇੱਕ ਇੱਕ ਸਰ ਇੱਕ ਲਾਸਟ ਗੱਲ ਫਿਰ ਉਹਨਾਂ ਨੇ ਕਿਹਾ ਜੋ ਇੱਥੇ ਆਣਗੇ ਉੱਥੇ ਜਾਣਗੇ ਰਿਸ਼ਤੇ ਬਣਨਗੇ ਪੰਜਾਬ ਦੀ ਸਰਕਾਰ ਨੇ ਮੈਂ ਤਾਰੀਫ ਕਰਾਂਗਾ ਕਿ ਜਦੋਂ ਪੁਲਵਾਮਾ ਤੋਂ ਬਾਅਦ ਜਿਹੜੇ ਪੰਜਾਬ ਨੇ ਕਿਹਾ ਪੰਜਾਬ ਨੇ ਸੁਰੱਖਿਅਤ ਕੀਤੇ ਉਹ ਲੋਕ ਜਿਹੜੇ ਇੱਥੇ ਪੜ੍ਹਨ ਆਏ ਹੋਏ ਸੀ ਬੱਚੇ ਹਰਿਆਣੇ ਦੇ ਵਿੱਚ ਜਿਹੜੇ ਬੀਜੇਪੀ ਦੀ ਸਰਕਾਰ ਹੁਣ ਵੀ ਆਰਡਰ ਹੋਇਆ ਮੁਲਾਣਾ ਦੇ ਵਿੱਚ ਉਹਨਾਂ ਨੂੰ ਭਜਾ ਦਿੱਤਾ ਗਿਆ ਦੇਹਰਾਦੂਨ ਚ ਭਜਾ ਦਿੱਤਾ ਗਿਆ ਜੇ ਰਿਸ਼ਤੇ ਬਣਾਉਣੇ ਸੀ ਉਹ ਤਾਂ ਪੜ੍ਹਨ ਆਏ ਹੋਏ ਸੀ ਨਾ ਬੱਚੇ ਸੀ ਦੇ ਵਰ ਨਾਟ ਕਮਿਟਿੰਗ ਦੈਟ ਪੁਲਵਾਮਾ ਉਹਨਾਂ ਨਾਲ ਇਹ ਕਿਉਂ ਹੋਇਆ ਤੇ ਕਿਉਂ ਨਹੀਂ ਅਸੀਂ ਜਿਹੜੇ ਹੁਣ ਗੱਲ ਕਰਦੇ ਆ ਰਿਸ਼ਤੇ ਵਧੀਆ ਬਣਾਂਗੇ ਬਣਨਗੇ ਉਦੋਂ ਕਿਉਂ ਚੁੱਪ ਸੀਗੇ ਕਿਉਂ ਨਹੀਂ ਕਿਹਾ ਕਿ ਕੀ ਹੋ ਰਿਹਾ ਖੱਟਰ ਸਰਕਾਰ ਨੇ ਕੁਝ ਨਹੀਂ ਕੀਤਾ ਹਾਈਕੋਰਟ ਚ ਪਟੀਸ਼ਨ ਆਈ ਦੇ ਵਰ ਡਿਫੈਂਡਿੰਗ ਕੀ ਨਹੀਂ ਜੀ ਉਹ ਤਾਂ ਲੋਕਾਂ ਨੇ ਕਰਤਾ ਸੀ ਠੀਕ ਠੀਕ ਰੱਜਗਵਾਂ ਸਰ ਇਹ ਤੁਹਾਡੇ ਲਾਅ ਐਂਡ ਆਰਡਰ ਹੈ ਇਹ ਤੁਹਾਡੀ ਗੱਲ ਹੈ ਇਹ ਤਾਂ ਹਰਿਆਣੇ ਦੀ ਗੱਲ ਕਰ ਰਹੇ ਠੀਕ ਠੀਕ ਬਦਰ ਸਾਹਿਬ ਤੁਹਾਡਾ ਕਮੈਂਟ ਲੱਗ ਗਿਆ ਹਾਂ ਮੈਂ ਇਸ ਵਿੱਚ ਇੱਕ ਜਿਹੜੀ ਕਹਿਣੀ ਚਾਹੁੰਦਾ ਸੀ ਕਿ ਇਹ ਗੱਲ ਬਿਲਕੁਲ ਤੜੇ ਫੈਕਟਸ ਨੇ ਡਾਟਾ ਆ ਸਟੈਟਿਸਟਿਕਸ ਨੇ ਬੋਲਦੀਆਂ ਕਿ ਜੰਮੂ ਐਂਡ ਕਸ਼ਮੀਰ ਆਰਥਿਕ ਪੈਰਾਮੀਟਰ ਦੇ ਤੌਰ ਤੇ ਹਿਊਮਨ ਡਿਵੈਲਪਮੈਂਟ ਇੰਡੈਕਸ ਦੇ ਪੈਰਾਮੀਟਰ ਦੇ ਤੌਰ ਤੇ ਐਜੂਕੇਸ਼ਨ ਦੇ ਪੈਰਾਮੀਟਰ ਦੇ ਤੌਰ ਤੇ ਜਦੋਂ ਆਪਾਂ ਨੂੰ ਹਿੰਦੁਸਤਾਨ ਦੇ ਟੋਟਲ ਕੰਟੈਕਸਟ ਵਿੱਚ ਐਗਜ਼ਾਮਿਨ ਕਰਦੇ ਹਾਂ ਤਾਂ ਬੌਟਮ ਦੀਆਂ ਸਟੇਟਸ 'ਚ ਨਹੀਂ ਹੈ ਉਹ ਬਹੁਤੇ ਇੰਡੀਕੇਟਰ ਨੇ ਟੌਪ 10 'ਚ ਆਉਂਦੇ ਨੇ ਅਤੇ ਜੇ ਉਹ ਟੌਪ 10 'ਚ ਆਉਂਦੇ ਆ ਤਾਂ ਇਹਦਾ ਮਤਲਬ ਕਿ ਹਿੰਦੁਸਤਾਨ ਦੀਆਂ ਘੱਟੋ ਘੱਟ ਦੋ ਤਿਹਾਈ ਸਟੇਟਸ ਜਿਹੜੀਆਂ ਪਿੱਛੇ ਨੇ ਅਤੇ ਉਹ ਇੱਕ ਨੈਰੇਟਿਵ ਜਿਹੜਾ ਸੈੱਟ ਕਰਨਾ ਨਾ ਉਹ ਸਰਕਾਰ ਨੇ ਇੱਕ ਮੌਕੇ 'ਤੇ ਕਰਨਾ ਹੁੰਦਾ ਉਹ ਉਹਨਾਂ ਨੇ ਉਸ ਤਰੀਕੇ ਨਾਲ ਪੋਲੀਟੀਕਲ ਗੱਲਾਂ ਕਰਦੇ ਆ ਨੈਰੇਟਿਵ ਗਲਤ ਸੈੱਟ ਕੀਤਾ ਜਾ ਰਿਹਾ ਹੈ ਉਹ ਲੋਕਾਂ ਨੂੰ ਕਨਵਿੰਸ ਕਰਨ ਦਾ ਤਰੀਕਾ ਹੁੰਦਾ ਕਿ ਇਸ ਤਰੀਕੇ ਨਾਲ ਚੱਲੋ ਹੁਣ ਜਿਵੇਂ ਫਾਰ ਐਗਜ਼ਾਮਪਲ ਮੈਂ ਕਨਵਿੰਸ ਔਰ ਗੁੰਮਰਾਹ ਵਟਰ ਇਹ ਕਹਿਣਾ ਕਿ ਵੀ ਅਸੀਂ ਉੱਥੇ ਜ਼ਮੀਨ ਖਰੀਦ ਸਕਾਂਗੇ ਜ਼ਮੀਨ ਹਿਮਾਚਲ ਦਾ ਤੁਹਾਨੂੰ ਕੋਈ ਖਰੀਦਣ ਨਹੀਂ ਦਿੰਦਾ ਉਹ ਸਵਾਲ ਹੋ ਗਿਆ ਉਹ 370 ਜਾ ਕੇ ਖਰੀਦਣੇ ਜਾ ਕੇ ਤੁਹਾਡਾ 118 ਦਾ ਮੁੱਦਾ ਵੀ ਉੱਠ ਗਿਆ 370 ਦਾ ਮੁੱਦਾ ਜਿਵੇਂ ਅੱਜ ਡਾਕਟਰ ਨਹੀਂ ਸਕੂਲ ਨਹੀਂ ਟੀਚਰ ਨਹੀਂ ਹਸਪਤਾਲ ਨਹੀਂ ਇੱਕ ਮਿੰਟ ਮੈਂ ਗੱਲ ਕਰ ਲਵਾਂ ਕਿ ਜਿੱਥੇ ਤੱਕ ਹੈਗਾ ਕਿ ਉੱਥੇ ਲੜਕੀ ਇੱਥੇ ਦੋਸਤਾਂ 'ਚ ਵਿਆਹ ਹੋ ਜਾਂਦਾ ਤਾਂ ਉਹਦਾ ਹੱਕ ਖਤਮ ਹੋ ਜਾਂਦਾ ਅਤੇ 35A ਦੇ ਉੱਤੇ ਇਸ ਐਸਪੈਕਟ ਦੇ ਉੱਤੇ ਕਸ਼ਮੀਰ ਸ਼੍ਰੀਨਗਰ ਹਾਈਕੋਰਟ ਤਾਂ ਆਲਰੇਡੀ ਐਡਵਾਂਸ ਫੈਸਲਾ ਦੇ ਚੁੱਕੀ ਹੈ ਉਹ ਸੁਪਰੀਮ ਕੋਰਟ 'ਚ ਪਿਆ ਉੱਦਾਂ ਵੈਸੇ ਖਤਮ ਹੋ ਜਾਣਾ ਚਲੋ ਇੱਕ ਛੋਟਾ ਬ੍ਰੇਕ ਜੇ ਫੈਸਲਾ ਕੀਤਾ ਹੁੰਦਾ ਉਹਦੇ ਜਸਟੀਫਿਕੇਸ਼ਨ ਦੇ ਜੋ ਸਰਕਾਰ ਨੇ ਰੇਟਿੰਗ ਸੈੱਟ ਕਰਾਉਣ ਤਾਂ ਉਹਦੇ ਲਈ ਕੁਝ ਗੱਲਾਂ ਕਹੀਆਂ ਨਹੀਂ ਚਲੋ ਇੱਕ ਛੋਟਾ ਜਿਹਾ ਬ੍ਰੇਕ ਬ੍ਰੇਕ ਤੋਂ ਵਾਪਸ ਆਊਂਗਾ ਮਸਲਾ ਪਰਸੈਪਸ਼ਨ ਦਾ ਹੈਗਾ ਪਰਸੈਪਸ਼ਨ ਜਦੋਂ ਸਾਡੇ ਲਈ ਮੁਸ਼ਕਲ ਬਣ ਜਾਵੇ ਤਾਂ ਫਿਰ ਉਸ ਪਰਸੈਪਸ਼ਨ 'ਤੇ ਡਿਬੇਟ ਹੋਣੀ ਚਾਹੀਦੀ ਹੈ ਡਿਬੇਟ
लगातार होवे कि जो सरहदी खेत्र का मसला आता पंजाब का मसला आता शायद पंजाब के मुद्दों असं अनगोलिया कर रहे हैं पर इस मंच से पंजाब अनगोलिया नहीं होगा पंजाब की आवाज़ है जी केंद्र तक पहुँचेगी जरूर पंजाब में विशेष पैकेज चाहिए जोड़ा काला दौर सेगा उदों ही पंजाब ने बहुत संताप चलिया है जो जो भारत पाकिस्तान कड़त्तन आवे कि पंजाब उसका नुकसान होंगे तो पंजाब की गल क्यों नहीं की जाती मैं पंजाब की गल करूँगा जरूर लेंदे पंजाब की चढ़ते पंजाब की ब्रेक तो वापस आ रहे हैं सवाल एक पूछ रहे तारा 370 के खात्मे अगर भारत पाकिस्तान अगर कि चुनौतियां है कर्नल जयबंत सिंह जी मैं सैगमेंट आगाज भी थोड़े करना चाहूँगा पाकिस्तान ने जोड़ा रैक्ट किया है क्या कि तुम्हें उम्मीद सी कि पाकिस्तान यहोजा रिएक्शन देगा ज पाकिस्तान ने ओवर रैक्ट किया नहीं नहीं ये बहुत इट वॉज वेरी एक्सपैक्टेड कि इस तरीके नाल वो रिएक्ट करेगा तो हजे तक तो रिएक्शन का यह पहला ही फेज़ है ये बाद दो तीन चार फेज़ होर आने ने पाकिस्तान ने इंटरनेशनल लेवल दे उते इस चीज़ को मुद्दे को उठाना है पाकिस्तान ने इस्लामिक कंट्रीज़ को कहना है कि एक इस्लामिक पॉपुलेशन जिहड़ी है वह बहुत खतरे दे विच पै रही है पाकिस्तान ने चाइना दे नाल मिलके ते कुछ करना है सो पाकिस्तान का यह पहला ही फेज है पाकिस्तान सिर्फ धारा 370 की वजह करके नाराज है जहां पाकिस्तान इस पिछे भी कुछ होर एजेंडे अपने लेके बैठा हुआ है नो देखो पाकिस्तान का जेड़ा मेन एजेंडा है जिदे उत्ते पाकिस्तान की आर्मी सरवाइव कर रही है वह कश्मीर सीगा हुण जदों कश्मीर का एजेंडा जेड़ा है वह ही डाउन हो गया तो उन्हां दी अपनी एग्जिस्टेंस दे उत्ते उन्हां दी आर्मी दी एग्जिस्टेंस दे उत्ते बहुत वड्डा एक क्वेश्चन मार्क आ गया होया सो फॉर दैट रीजन हुण दे हैव टू स्टार्ट वर्किंग ऑन इट ठीक है कंग साहब सवाल यह है कि करतारपुर लांघे बारे उन्होंने एक बड़ा सीधा जवाब दिता है कि उनते कोई असर नहीं पाऊगा कैप्टन अमरिंदर सिंह ने इतों चिंता जताई हैगी है कि उनते असर नहीं पैना चाहिए भारत सरकार को अपील करते हैं एक तुहाडे ते भी क्वेश्चन मार्क उन्होंने चुकया है महमूद कुरैशी ने कि तुसी किहड़े दबाव दे विच आ के फैसला किया है कि उसकी तुसी नज़रसानी करोगे या तुसी उसके अगे तुरोगे इहदा जवाब कोई दे सकदे हो तुसी किसी तरह का कोई दबाव नहीं है के पी जी मैं पहला भी तुहाडी चैनल पर कई बार आप इस मुद्दे पर डिबेट की थी भारत च कोई भी सरकार रही होने अपने अपने स्तर पर कोशिशा पहला भी की ये साड़ी खुशकिस्मती है साड़ी सरकार दी है साड़े टाइम ये खुल रहा है इस करके ए, एक तरह की यह बेबुनियाद गल है लांघे ते कोई असर नहीं होगा मैं नहीं लगता नहीं भारत वालों कोई किसी तरह का कोई असर पाकिस्तान ने भी साफ करता नहीं होगा नहीं होगा एक गल चलो बाबे नाना प्रकाश पूरा दोनों मुल्क इकट्ठे मनाएंगे मनावांगे मैं तुम्हें दो तीन क्वेश्चन बोलो बोलो दूसरी जड़ी गल है ये कह रहे हैं भी 370 क्यों हटाती पाकिस्तान भी 370 देखो क्या गुदारा साहब होण क्या उन्होंने मंजूर है भी एक देश दो विधान दो निशान ते दो प्रधान मंजूर है क्या दो तरह के पासपोर्ट मंजूर है ये परसेप्शन खत्म कर सुन लो मेरी एक सवाल का जवाब दे एक सवाल का जवाब झंडा जेड़ा 15 अगस्त आ रही है जी 15 अगस्त के नेड़े एक राष्ट्रवाद एजेंडा जो होर उभारिया जा रहा है मेरा सवाल है क्या झंडा जेड़ा पूरे मुल्क दे विच सारियां थावां ते इक्को जिहा लहराउणा चाहिए झंडा तिरंगा साडा झंडा तिरंगा ही लहराउणा चाहिए तिरंगा ही लहराउणा सारे किते तिरंगा लहराएगा एग्जैक्टली तिरंगा सारे किते तिरंगा लहराएगा लेकिन मैनू गल ते पूरी कर लेना दूसरी जिहड़ी गल भी आरटीआई वर्गे राइट टू एजुकेशन वर्गे जिहड़ियां सेंटर सरकार दीआं स्कीमां सी उह वी उत्थे लागू नहीं हो पा रहीआं सी इह बड़ीआं जरूरी होर कई तरह दीआं स्कीमां आयुष्मान भारत होवे जां पिछलीआं सरकारां दीआं वी कई जिहड़ीआं पब्लिक वेलफेयर दीआं स्कीमां सी 370 असी कहने उड़ीका सी उन्हां दे डिवेलपमेंट च क्योंकि वह 370 दे ओला लैके उत्थों दे जिहड़े लीडर दो चार परिवार सी उह गुमराह करदे रहे लोकां नूं उन्होंने हाथ च किताबां दी बजाय पत्थर फड़ाउंदे रहे ये सारी चीज़ नूं खत्म करना आउण वाले टाइम तुसीं देखोगे कश्मीर का जिहड़ा टूरिज्म है वह बहुत वधूगा कश्मीर दे लोकां दी सिक्योरिटी थ्रैट लगदा सिक्योरिटी फोर्सेस से जिन्ना खर्चा कर रहे हैं दोनों मुल्क मैं भारत पाकिस्तान दोनों मुल्कों की गल कर रहा कि उस पैसे जो असी असल विकास के एजेंडे से वरतीए तो शायद मैं लगता है यहोजी कड़त्तां की सानू डिबेट करने की लोड़ ना पवे जिन्ना पैसा दोनों मुल्कों को आ सकता है जे पाकिस्तान भी एड कितों मिलती पी है की है उन्होंने भी आपदे मोटिव है की है कि पाकिस्तान ते भारत आपदे एजेंडे दे विच इस कड़त्तां नू आउट करके कि उस पैसे की सही वरतों कर सकते हैं ज नहीं ज असी ऐ फजूल दे सवाल करते पए किसी फिलासफर ने यह गल कही सी कि जो असी फौजां दे उत्ते हथियारां ते खर्चा करते हैं ना ये असी किसी भुखे दी रोटी खा के खर्चदे और जिड्डा छोटा मुल्क जिन्ना उस पर ज़्यादा खर्चा करे
उन्ना वो ज़्यादा नुकसान होंगे। इसका बिल्कुल जरा स्पष्ट तौर पर किया जाए तो पाकिस्तान ने लगातार अपनी जी उन्होंने अर्थचारा साढ़े नो भी कित पिछे है, उन्होंने गरीबी भी साढ़े नो कि ज़्यादा आ, उन्होंने क्योंकि हमेशा एक स्टेट ऑफ कन्फलिक्ट रहे हैं और उन्होंने आर्मी उत्थे इस डोमीनेट की है, डेमोक्रेटिक उन्होंने सैटअप नहीं चलिया, और सब का असर उन्होंने ये है कि वो जे बेशक उन्होंने को फौज हैगी, बेशक उन्होंने को हथियार आते हैं, पर उन्होंने गरीबी की जी है उन्होंने तक बहुत ज़्यादा फर्क नहीं। दोनों मुल्कों को कोई समझा नहीं सकता, इन दोनों के उत्ते समझाने वाली गल जी है कि जो राजसी पार्टियां तो जो अपना मुल्कों ने आपस जो संबंध होंगे ने वो इकोनमी तो ये सारे इशू गरीबों के लोगों के इशू जोड़े पिछे चले जाते होंगे, उस मौके जो नैशनल सिक्योरिटी नैशनल प्राइड नैशनल सिक्योरिटी वो इशू जो डोमीनेट करते हैं तो बाकी गल्ला सारिया पिछे रह जाए वो इस मौके भी रहनगे। गुदारा साहब मैं सवाल गलत पूछ रहा है, मैं दोनों मुल्कों बारे सवाल किया, दो यह सवाल गलत है, दोनों मुल्कों को यह सवाल सूट नहीं करता। देखो आप अपनी पॉलिटिक्स है उन्होंने तो आप अपने जिंदा रहने वास्ते एक दूजे खुराक भी देंगे, ये वही मुहावरा है, इतों की सरकार भी तो उतों की सरकार भी बार बार कर रही है, हूँ भी ये कर रही है। पर मैं दो तीन गल्ला कहना चाहना के पी जी, किस तरह जिमें पहला क्या कि किमें डिस्कोर्स पैदा किया जाता, किमें परसैप्शन बनाई जाती है ना विकास वाले मामले, नागालैंड केंद्र सरकार ने की समझौता किया, कर्नल साहब तुम्हें आइडिया होना तुम दस दौ तो की दो झंडे दो विधान दो दो अडर स्थितियां बन दी कि नहीं बन दी, वो कदों हो रहे थे की हो रहे हैं विचार। लेट अस टॉक अबाउट जेंड के ओनली ओवर हियर, तुसी हुन नागालैंड नु इथे ले आओगे, त्रिपुरा नु ले आओगे, ते किसी होर नु ले आओगे, क्वेश्चन इज नॉट दिस क्वेश्चन, आई नॉट आई विल ब्रिंग इट, जिदे वास्ते मेनू इथे बुलाया गया है, आपा उसे जंड करवा, मैं तो नहीं कह रहा, मैं नहीं कह रहा कि जवाब दे, तो पॉलिटिकल गुदारा साहब पॉलिटिकल जवाब है, मिस्टर कांग को लवांगे, मिस्टर कांग को मैं ये कह रहा हां, नहीं नागालैंड नु जो डिफेंस जवाब है वो हजे तक भी इट इज बीइंग स्टिल उनु हजे तक, चलो सर तुसी तो नागालैंड का एक सवाल, आर टी आई झंडिया का सवाल, आर एस एस हुण तक केड़ा तिरंगा झंडा लहराती रही थी, झंडे की कीमत है, यह सवाल आरटीआई आरटीआई नूं पूरे देश दे विच संशोधन करके किस तरह खत्म किया जा रहा है, आरटीई किस तरह की एजुकेशन हुण तक असीं दे पाए हां, यह सारे सवालों नूं भी विचार करने की लोड़ है। वन थिंग मोर आई वुड लाइक टू से, एक गल मैं होर कहांगा, आरटीआई होवे आरटीई होवे, ह्यूमन राइट्स के सवाल होण, महिलावां दे सवाल होण, जिन्ने कानून देश दे विच बणे ने पहले ही 370 के तहत ही उत्थे लागू बहुत सारे कानून कर दिए गए सी 370 होने तो बावजूद। दूजी गल जे तुसीं उत्थों दा पोलिटिकल डिस्कोर्स इस तरह बनण दा स्पेस देंदे कि लोगों की उत्थे इंडियन फोर्सिज नाल इंडिया नाल ह्यूमन राइट्स की वायोलेशन का मामला टैरिस्टा का कब्जा ये सारे जे असी ठीक कर लेंगे उन्होंने लोगों डिस्कोर्स करके गलबात करके इस तरह माहौल सृज सकते तो उत्थे आरटीआई की बहस भी हो रही होंगी, उत्थे ह्यूमन राइट्स की बहस भी हो रही होंगी, दलित औरत की गल भी हो रही होंगी, उत्थे आरटीआई की गल भी हो रही होंगी, अंदरूनी रिएक्शन है ना कि पाकिस्तान जो रिएक्ट कर रहा है उस ना सहमत हो जो पाकिस्तान रिएक्ट कर रहा है। मैं शुरू च क्या कोई भी सरकार पड़ोसी देश या कोई देश इस तरह की रिएक्शन करेंगे तो शांति भंग होगी, तो कोई किसी भी क्षेत्र ना विकास हो सकता ना गल अगे बढ़ सकती। मैं तो सिर्फ हूँ नहीं जो किसी छोटी मोटी गल करके इंडिया भी इस तरह की गल करते करता है कि हूँ असं ठोक देंगे, मैं तो वो भी पक्षी नहीं, पाकिस्तान करता वो तो हो ही किमें सकता, इट्स वेरी क्लीयर, बट सानू ये वेखना पएगा इंडिया जो आइडिया ऑफ इंडिया है, असं आइडिया ऑफ इंडिया तो पासे जावे तो असं साढ़े देश में की बना रहे हैं। आइडिया ऑफ इंडिया का एक अहम हिस्सा है फैडरलिज्म, फैडरलिज्म के इस देश का हर हिस्सा वो कश्मीर हो पंजाब हो उन्होंने आपके एक्सप्रेशन ने आप आपकी आकांक्षावान ने इच्छावान ने सपने ने वो सपने पूर्ण कर पूरे करने वास्ते आपके फैसले कर सा संविधान कहता है ये इंडिया इंडिया का आइडिया कहता है ये 370 के जिस तरह फैसला किया गया ये उससे चोट करता है तो उस बाकी सारी कहानियां बनाई जा रही है कहानियां गुमराह करने की कोशिश की मतलब कि देर शुड बी उत्थे जेड़े सोल्जर दा ते उन्हां दे लोकल्स दा कोई बॉन्ड होना चाहिए है, डू यू हैव एनी आइडिया ऑफ द काइंड ऑफ बॉन्ड विच द सोल्जर एंड द लोकल्स हैव ओवर देयर। देर इज अ होल ऑपरेशन सद्भावना उत्थे चल रही है, उत्थे एडा ज्यादा काम कर रहे ने, स्कूल खोले हुए ने, सर जे ये गल है उत्थों दा जेड़ा लोकल आदमी है ओ 370 दा फैसला करन लग्या करदा है ना, उत्थे फोर्सेस इन्नी ज्यादा क्यों भेज गई है, क्यों उत्थे ताले ला दित्ते गए लोकां दी जवानां दी, फोर्सेस दी क्यों उत्थे संचार दे सारे माध्यम बंद कर दित्ते गए, ताले खुल जाण के ताले क्यों लाए क्यों गए, देश दे विच कानून बदलदे ने ना, मैं कानून गुदारा साहब मैं छोटे प्रिकॉशनरी मेजर एक छोटा ब्रेक, दिस इज
ਐਗਜ਼ਾਮਪਲ ਦਿਸ ਇਜ਼ ਐਵਿਡੈਂਸ ਨਾਟ ਓਨਲੀ ਤੁਹਾਡੇ ਆਪਣੇ ਤੁਹਾਡੇ ਆਪੋ ਆਪਣੇ ਵਿਚਾਰ ਆਪੋ ਆਪਣੇ ਵਿਚਾਰ ਇੱਕ ਸੈਕਸ਼ਨ ਮੈਂ ਆ ਰਿਹਾ ਇੱਕ ਛੋਟਾ ਜਿਹਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਊਂਗਾ ਡਿਬੇਟ ਬੜੀ ਵੱਡੀ ਹੋ ਸਕਦੀ ਹੈ ਬੜੀ ਲੰਬੀ ਹੋ ਸਕਦੀ ਹੈ ਇਸ ਡਿਬੇਟ ਦੇ ਕੁਝ ਪਹਿਲੂ ਅਸੀਂ ਛੂਣ ਦੀ ਕੋਸ਼ਿਸ਼ ਕਰ ਰਹੇ ਹਾਂ ਪਰ ਇਸ ਸਭ ਦੇ ਵਿਚਾਲੇ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਭਾਰਤ ਪਾਕਿਸਤਾਨ ਵਿਚਾਲੇ ਸ਼ਾਂਤੀ ਦਾ ਰਸਤਾ ਕਿਤੇ ਬੰਦ ਨਾ ਕੁਛ ਹੋਵੇ ਜੋ ਸਫੀਰ ਕੱਢ ਦਿੱਤਾ ਜਾਵੇ ਸਫੀਰ ਵਾਪਸ ਬੁਲਾ ਲਿਆ ਜਾਵੇ ਤਾਂ ਡਾਇਲੋਗ ਕਿਸ ਨਾਲ ਹੋਵੇਗਾ ਕਿ ਕੋਈ ਤੀਜਾ ਮੁਲਕ ਜਿਹੜਾ ਡਾਇਲੋਗ ਕਰਾਵੇਗਾ ਦੋਨਾਂ ਮੁਲਕਾਂ ਵਿੱਚ ਅਸੀਂ ਸ਼ਾਂਤੀ ਦੀ ਗੱਲ ਕਰਦੇ ਅਸੀਂ ਸ਼ਾਂਤੀ ਦੇ ਹਾਮੀ ਹਾਂ ਅਸੀਂ ਨਹੀਂ ਚਾਹੁੰਦੇ ਕਿਤੇ ਵੀ ਕੁੜੱਤਨ ਹੋਵੇ ਕਿਤੇ ਵੀ ਜੰਗ ਹੋਵੇ ਉਸ ਦੇ ਅਸੀਂ ਖਿਲਾਫ ਹੈ ਕਿ ਹਾਂ ਅਤੇ ਜਦੋਂ ਅਸੀਂ ਖਿਲਾਫ ਹੋਵਾਂਗੇ ਜਦੋਂ ਅਸੀਂ ਸਾਰੇ ਰਲ ਕੇ ਖਿਲਾਫ ਹੋਵਾਂਗੇ ਭਾਰਤ ਪਾਕਿਸਤਾਨ ਦੋਹਾਂ ਮੁਲਕਾਂ ਨੂੰ ਆਪੋ ਆਪਣੀ ਲਾਈਨ ਆ ਜਿਹੜੀ ਉਹ ਸਿੱਧੀ ਕਰਨੀ ਪਵੇਗੀ ਕਿ ਸਾਨੂੰ ਰਿਸ਼ਤੇ ਬਿਹਤਰ ਚਾਹੀਦੇ ਹੈਗੇ ਆ ਕਿਹੜਾ ਲਾਂਘਾ ਜਿਹੜਾ ਭਾਰਤ ਪਾਕਿਸਤਾਨ ਦੇ ਵਿਚਾਲੇ ਸ਼ਾਂਤੀ ਬਹਾਲ ਕਰ ਸਕਦਾ ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਇੱਕੋ ਪੁੱਛ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਧਾਰਾ 370 ਦੇ ਖਾਤਮੇ ਕਰੋ ਭਾਰਤ ਪਾਕਿਸਤਾਨ ਅੱਗੇ ਕਿਹੜੀਆਂ ਚੁਣੌਤੀਆਂ ਹੈਗੀਆਂ ਮਾਲ ਸਿੰਘ ਕੰਗ ਸਮਝੌਤਾ ਐਕਸਪ੍ਰੈਸ ਬਿਲਕੁਲ ਨਹੀਂ ਚੱਲੇਗੀ ਉੱਥੋਂ ਦੇ ਰੇਲ ਮੰਤਰੀ ਕਹਿ ਰਹੇ ਜਦੋਂ ਤੱਕ ਮੈਂ ਵਜ਼ੀਰ ਹਾਂ ਸਮਝੌਤਾ ਐਕਸਪ੍ਰੈਸ ਨਹੀਂ ਚੱਲੇਗੀ ਵਿਦੇਸ਼ ਮੰਤਰੀ ਉੱਥੋਂ ਦੇ ਕਹਿ ਰਹੇ ਕਰਤਾਰਪੁਰ ਲਾਂਘਾ ਖੁੱਲ੍ਹੇਗਾ ਰੇਲ ਮੰਤਰੀ ਨੇ ਗੱਲ ਕੀ ਹੈ ਕਿ ਨਨਕਾਣਾ ਸਾਹਿਬ ਲਈ ਜਿਹੜੀ ਅਸੀਂ ਰੇਲ ਲਾਈਨ ਵਿਛਾ ਰਹੇ ਹੈਗੇ ਹਾਂ ਟ੍ਰੇਨ ਚਲਾਉਣੀ ਹੈਗੀ ਆ ਉਹਦਾ ਕੰਮ ਜਾਰੀ ਰਹੇਗਾ ਇਹਦਾ ਮਤਲਬ ਤੁਸੀਂ ਕੀ ਸਮਝਦੇ ਹੋ ਦੇਖੋ ਪਹਿਲਾਂ ਤਾਂ ਮੈਂ ਗੁਜ਼ਾਰਾ ਸਾਹਿਬ ਦੇ ਸਵਾਲਾਂ ਜਵਾਬ ਦੇਣਾ ਇਹ ਵੀ ਦਊਂਗਾ ਦੇਖੋ ਜਿੱਥੋਂ ਤੱਕ ਡਿਸਕੋਰਸ ਦੀ ਗੱਲ ਹੈ ਸਾਡੇ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਬੜੀ ਜ਼ਿੰਮੇਵਾਰੀ ਨਾਲ ਮੈਂ ਇਹ ਗੱਲ ਕਹਿੰਦਾ ਉਹਨਾਂ ਨੇ ਵੀ ਗੱਲਬਾਤ ਦਾ ਰਸਤਾ ਚੁਣਿਆ ਸਾਨੂੰ ਤਾਂ ਬਹੁਤ ਜ਼ਿਆਦਾ ਟਾਈਮ ਨਹੀਂ ਹੋਇਆ ਹਾਲਾਂਕਿ ਲੇਕਿਨ ਇਹਦਾ ਰਸਤਾ 70 ਸਾਲ 'ਚ ਨਹੀਂ ਨਿਕਲਿਆ ਇਸ ਕਰਕੇ ਇਹ ਸਟੈਪ ਲੈਣਾ ਪਿਆ ਕਿਉਂਕਿ ਸਾਨੂੰ ਲੱਗਦਾ ਇਹ ਡਿੱਕਾ 370 ਦੂਸਰੀ ਗੱਲ ਕੀਤੀ ਮਣੀਪੁਰ ਦੀ ਜਾਂ ਦੂਸਰੀਆਂ ਸਟੇਟਾਂ ਦੀ ਵੀ ਬਿਲੀਵ ਇਨ ਯੂਨਾਈਟਿਡ ਇੰਡੀਆ ਇੰਟੀਗ੍ਰੇਟਿਡ ਇੰਡੀਆ ਇਹ ਸਾਡੇ ਏਜੰਡੇ 'ਚ ਹੈ ਸਾਰੇ ਦੇਸ਼ 'ਚ ਜਿਹੜੇ ਹਮੇਸ਼ਾ ਉਹਨਾਂ ਤੇ ਇਲਜ਼ਾਮ ਲੱਗਦੇ ਰਹੇ ਕਿ ਉਹ ਬੀਜੇਪੀ ਦੇ ਏਜੰਡੇ ਤੇ ਕੰਮ ਕਰਦੇ ਪਏ ਆ ਜੋ ਐਨਡੀਏ ਚਾਹੁੰਦਾ ਉਹ ਬੋਲਦੇ ਪਏ ਆ ਕੈਪਟਨ ਅਮਰਿੰਦਰ ਸਿੰਘ ਨੇ ਇਸਨੂੰ ਗੈਰ ਸੰਵਿਧਾਨਿਕ ਕਰਾਰ ਦਿੱਤਾ ਕੈਪਟਨ ਅਮਰਿੰਦਰ ਸਿੰਘ ਨੂੰ ਕੀ ਜਵਾਬ ਦੇਵੋਗੇ ਤੁਸੀਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਮੁੱਖ ਮੰਤਰੀ ਹੈ ਕੈਪਟਨ ਅਮਰਿੰਦਰ ਸਿੰਘ ਕੀ ਕਹਿੰਦੇ ਔਰ ਤੇ ਮੈਂ ਜ਼ਿੰਮੇਵਾਰ ਥੋੜੀ ਆ ਜਾਂ ਬੀਜੇਪੀ ਜ਼ਿੰਮੇਵਾਰ ਨਹੀਂ ਗੀ ਦੂਸਰੀ ਗੱਲ ਉਹ ਤੁਸੀਂ 370 ਸਾਲ ਉਦੋਂ ਤੁਸੀਂ ਖੁਸ਼ ਹੋ ਜਾਂਦੇ ਜਦੋਂ ਕੈਪਟਨ ਅਮਰਿੰਦਰ ਸਿੰਘ ਬਾਰੇ ਕਹਿੰਦੇ ਕਿ ਬੀਜੇਪੀ ਦੇ ਸ਼ੂਜ਼ ਪਾਏ ਹੋਏ ਉਹਨਾਂ ਨੇ ਇਹ ਤੁਸੀਂ ਉਹ ਤੁਸੀਂ ਖੁਸ਼ ਹੋ ਜਾਂਦੇ ਸੀ ਇਹ ਗੱਲਾਂ ਕਰ ਰਹੇ ਹੋ ਆਪਾਂ ਬੜੀ ਸੰਜੀਦਾ ਕਿਉਂ ਕੈਪਟਨ ਸਾਹਿਬ ਕੀ ਕਹਿ ਰਹੇ ਆ ਸਾਡਾ ਸਟੈਂਡ ਕੀ ਹੈ ਅਸੀਂ ਕਿਸ ਚੀਜ਼ ਲਈ ਜਵਾਬ ਦੇ ਆ ਉਹ ਤੁਸੀਂ ਸਾਨੂੰ ਸਵਾਲ ਉਹੀ ਕੈਪਟਨ ਸਾਹਿਬ ਆ ਜਿਨ੍ਹਾਂ ਨੇ ਕਿਹਾ ਕਿ ਜਸ਼ਨ ਨਹੀਂ ਮਨਾਉਣੇ ਇੱਥੇ ਨਾ ਵਿਰੋਧ ਕਰਨਾ ਉਹੀ ਕੈਪਟਨ ਸਾਹਿਬ ਆ ਹਾਂ ਕੈਪਟਨ ਸਾਹਿਬ ਨੇ ਜਸ਼ਨ ਨਹੀਂ ਮਨਾਉਣੇ ਕਾਂਗਰਸ ਨਹੀਂ ਮਨਾਉਣੇ ਇਹਦਾ ਮਤਲਬ ਕਾਂਗਰਸ ਪਾਕਿਸਤਾਨ ਦੀ ਭਾਸ਼ਾ ਬੋਲਦੀ ਨਹੀਂ ਉਹਨਾਂ ਨੇ ਕਾਂਗਰਸ ਦਾ ਨਹੀਂ ਕਿਹਾ ਉਹਨਾਂ ਨੇ ਕਿਹਾ ਪੰਜਾਬ ਵਿੱਚ ਜਸ਼ਨ ਨਹੀਂ ਮਨਾਉਣੇ 370 ਔਰ 35 ਇਹ ਹਟਾਉਣ ਦੇ ਜਸ਼ਨ ਸਾਰੇ ਮੁਲਕ ਨੇ ਮਨਾਏ ਆ ਮੈਂ ਨਹੀਂ ਕਹਿੰਦਾ ਵੀ ਇਹ ਜਸ਼ਨ ਮਨਾਉਣ ਵਾਲੀ ਗੱਲ ਹੈ ਜਸ਼ਨ ਨਹੀਂ ਮਨਾਉਣੇ ਚਾਹੀਦੇ ਜਸ਼ਨ ਮਨਾਉਣ ਵਾਲੀ ਗੱਲ ਨਹੀਂ ਹੈ ਨਹੀਂ ਜਸ਼ਨ ਮਨਾਉਣ ਵਾਲੀ ਗੱਲ ਹੋਊਗੀ ਅੱਜ ਦੀ ਤਰੀਕ ਵਿੱਚ ਜਸ਼ਨ ਮਨਾਉਣ ਵਾਲੀ ਗੱਲ ਨਹੀਂ ਹੈਗੀ ਇਹ ਸੰਤੁਸ਼ਟੀ ਦੀ ਗੱਲ ਹੈ ਕਿ ਜਿਹੜੀ ਪਰਸੈਪਸ਼ਨ ਬਣੀ ਹੋਈ ਸੀ ਦੋ ਵਿਧਾਨ ਜਸ਼ਨ ਵਾਲਾ ਪਰਸੈਪਸ਼ਨ ਕਿਉਂ ਦਿੱਤਾ ਗਿਆ ਮੁਲਕ ਨੂੰ ਜਸ਼ਨ ਵਾਲਾ ਪਰਸੈਪਸ਼ਨ ਕਿਉਂ ਦਿੱਤਾ ਗਿਆ ਮੁਲਕ ਨੂੰ ਤੁਸੀਂ ਨਾ ਆਪਣੇ ਸ਼ਬਦ ਪਾਕਿਸਤਾਨ ਟ੍ਰੇਨਾਂ ਕਿਉਂ ਬੰਦ ਕਰ ਰਿਹਾ ਪਾਕਿਸਤਾਨ ਕਿਉਂ ਆਪਣੇ ਰਾਜਦੂਤ ਸਾਡੇ ਵਾਪਸ ਭੇਜ ਰਿਹਾ ਇਹ ਸਾਡਾ ਔਰ ਸਾਡੇ ਸਟੇਟ ਦਾ ਸੂਬੇ ਦਾ ਮਸਲਾ ਹੈ ਇਹ ਪਾਕਿਸਤਾਨ ਦਾ ਮਸਲਾ ਥੋੜੀ ਹੈ ਹਾਂ ਇਹ ਇੱਕ ਮੁਲਕ ਦਾ ਮਸਲਾ ਹੈ ਦੋ ਮੁਲਕਾਂ ਦਾ ਮਸਲਾ ਨਹੀਂ ਹੈ ਇਸ ਕਰਕੇ ਜਿਹੜੇ 370 ਦੇ ਖਿਲਾਫ਼ ਬੋਲ ਰਹੇ ਆ ਉਹ ਵੀ ਕਿਤੇ ਨਾ ਕਿਤੇ ਹਮਦਰਦੀ ਪਾਕਿਸਤਾਨ ਨਾਲ ਰੱਖਦੇ ਆ ਡਾਕਟਰ ਜਗਵੰਤ ਸਿੰਘ ਸਵਾਲ ਇਹ ਹੈਗਾ ਕਿ ਭਾਰਤ ਪਾਕਿਸਤਾਨ ਦੇ ਜਿਹੜੇ ਸਿਕਿਉਰਿਟੀ ਫੋਰਸ ਉਸ 'ਤੇ ਖਰਚਾ ਹੁੰਦਾ ਜਾਂ ਹਥਿਆਰਾਂ 'ਤੇ ਖਰਚਾ ਹੁੰਦਾ ਕੀ ਕੋਈ ਤੀਜਾ ਮੁਲਕ ਇਸ ਨੂੰ ਕੰਟਰੋਲ ਕਰਦਾ ਪਿਆ ਜਾਂ ਚੌਥਾ ਕਰਦਾ ਪਿਆ ਨਹੀਂ ਜੋ ਵੱਡੇ ਮੁਲਕਾਂ ਦੇ ਵਿੱਚ ਹਥਿਆਰਾਂ ਦੀ ਕਹਿ ਲਓ ਕਿ ਇੰਡਸਟਰੀ ਹੈ ਉਹ ਆਪਣਾ ਇੱਕ ਮਾਹੌਲ ਬਣਾਉਂਦੇ ਆ ਉਹਨਾਂ ਦਾ ਮਾਲ ਵਿਕਦਾ ਆ ਉਹਨਾਂ ਨੇ ਹਿੰਦੁਸਤਾਨ ਨੂੰ ਵੀ ਵੇਚਣਾ ਉਹਨੇ ਪਾਕਿਸਤਾਨ ਨੂੰ ਵੀ ਵੇਚਣਾ ਉਹ ਇੱਕ ਕਹਿ ਲਓ ਕਿ ਆਰਮਸ ਇੰਡਸਟਰੀ ਦਾ ਥਰੂ ਆਊਟ ਦਾ ਵਰਲਡ ਇੱਕ ਹੈਗਾ ਪਰ ਮੈਂ ਆਪਣੇ ਥੋੜ੍ਹੀ ਗੱਲ ਦੂਜੇ ਪਾਸੇ ਆ ਕੇ ਗੱਲ ਕਰ ਰਿਹਾ ਜੋ ਤੁਸੀਂ ਇਹਨਾਂ ਨਾਲ ਸਵਾਲ ਕੀਤਾ ਸੀ ਜੇ ਤੁਸੀਂ ਅਸਲ ਮੈਨੇ 'ਚ ਦੇਖੋ ਤਾਂ ਜੋ ਦੋ ਵੱਡੀਆਂ ਕਾਂਡ ਹੋਏ ਆ ਜੋ ਪੁਲਵਾਮਾ ਦਾ ਔਰ ਜੋ ਹੁਣ ਕੇ ਕਹਿ ਲਓ ਕਿ ਜੋ ਵੱਡਾ ਫੈਸਲਾ ਕਹਿ ਲਓ ਇਹਨਾਂ ਦੋਨਾਂ ਦੇ ਵਿੱਚ ਪੰਜਾਬ ਸਰਕਾਰ ਦਾ ਜਿਹੜਾ ਬਿਹੇਵੀਅਰ ਆ ਵਤੀਰਾ ਉਹ ਬਹੁਤ ਸਹੀ ਰਿਹਾ ਦੋਨੇ ਕੇਸੇ ਵਿੱਚ ਉਹਨਾਂ ਨੇ ਅਸਲ ਵਿੱਚ ਦੇਸ਼ ਭਗਤੀ ਦਿਖਾਈ ਆ ਬਾਕੀ ਮੈਨੂੰ ਇਹ ਥੋੜ੍ਹਾ ਜਿਹਾ ਮੈਂ ਕਹਾਂਗਾ ਕਿ ਦੂਜੇ ਜਿਸ ਤਰੀਕੇ ਦੀ ਸੈਲੀਬ੍ਰੇਸ਼ਨ ਔਰ ਜਿੱਦਾਂ ਦੀਆਂ ਗੱਲਾਂ ਹੋਈਆਂ ਉਹ ਇਹ ਸਾਫ਼ ਸ਼ੋਅ ਕਰਦੀਆਂ ਕਿ ਪੰਜਾਬ ਸਰਕਾਰ ਕੋਈ ਵੀ ਹੋਵੇ ਇਹ ਹਜੇ ਵੀ ਦੇਸ਼ ਭਗਤੀ ਬਾਕੀ ਸਾਰਿਆਂ ਨਾਲੋਂ ਅੱਗੇ ਆ ਕਿ ਜੇ ਇਸ 'ਤੇ ਨਾ ਤਾਂ ਕੋਈ ਸੈਲੀਬ੍ਰੇਸ਼ਨ ਬਣਦੀ ਸੀ ਨਾ ਇਸ ਦੀ ਕੰਡੈਮਨੇਸ਼ਨ ਬਣਦੀ ਸੀ ਕਿਉਂਕਿ ਇੱਕ ਮੁਲਕ ਨੇ ਫੈਸਲਾ ਕੀਤਾ ਉਹਦੇ ਹਿਸਾਬ ਨਾਲ ਚੱਲਣ ਦੀ ਜ਼ਰੂਰਤ ਸੀ ਸਾਨੂੰ ਫਿਊਚਰ ਇੰਗਲੈਂਡ ਦੇਖਣੇ ਚਾਹੀਦੇ ਮੈਂ ਉਹ ਜੋ ਫਿਊਚਰ ਪਤਾ ਸੈਲੀਬ੍ਰੇਸ਼ਨ ਕਿਉਂ ਨਹੀਂ ਹੋਣੀ ਚਾਹੀਦੀ ਉਹਦਾ ਮੈਂ ਤੁਹਾਨੂੰ ਕਾਰਨ ਦੱਸਦਾ ਕਿ ਸਾਨੂੰ ਮੁਲਕ ਦੇ ਤੌਰ 'ਤੇ ਪਤਾ ਹੈ ਕਿ ਅਸੀਂ ਇੱਕ ਫੈਸਲਾ ਆਪਣੇ ਦੇਸ਼ ਦੇ ਹਿਸਾਬ ਨਾਲ ਸਰਕਾਰ ਦੀ ਪੋਲੀਟਿਕਸ ਦੇ ਹਿਸਾਬ ਨਾਲ ਜੋ ਅਸੀਂ ਸਹੀ ਮਹਿਸੂਸ ਕੀਤਾ ਪਰ ਸਾਨੂੰ ਇਸ ਗੱਲ ਦਾ ਪਤਾ ਕਿ ਉੱਥੇ ਦੀ ਪਾਪੂਲੇਸ਼ਨ ਦੇ ਵਿੱਚ ਇਸ ਗੱਲ ਦੀ ਨਾਰਾਜ਼ਗੀ ਹੋਈ
ਜਦੋਂ ਅਸੀਂ ਜੇ ਅਸੀਂ ਕਸ਼ਮੀਰ ਨੂੰ ਆਪਣਾ ਹਿੱਸਾ ਮੰਨਦੇ ਹਾਂ, ਕਸ਼ਮੀਰੀ ਨੂੰ ਆਪਣਾ ਹਿੱਸਾ ਮੰਨਦੇ ਹਾਂ, ਤਾਂ ਜਿਸ ਗੱਲ 'ਤੇ ਉਹ ਸਾਡੇ ਨਾਲ ਕੁਛ ਖਫਾ ਹੋ ਸਕਦੇ ਆ, ਉਹਦੀ ਸੈਲੀਬ੍ਰੇਸ਼ਨ ਕਰਨੀ ਨਹੀਂ ਬਣਦੀ ਸੀ। ਤਾਂ ਇਹ ਦੋਨੇ ਗੱਲਾਂ 'ਤੇ ਰੋਕਣੀ, ਵੀ ਨਾ ਇਸ 'ਤੇ ਪ੍ਰੋਟੈਸਟ ਕਰਨੀ ਹੈ ਨਾ ਇਸ 'ਤੇ ਸੈਲੀਬ੍ਰੇਸ਼ਨ ਕਰਨੀ ਹੈ। ਪੰਜਾਬ ਗਵਰਨਮੈਂਟ ਦਾ ਫੈਸਲਾ ਬਿਲਕੁਲ ਸਹੀ ਸੀ। ਭਾਰਤ ਸਰਕਾਰ ਨੇ ਕਿਹੜੇ ਸੈਲੀਬ੍ਰੇਸ਼ਨ ਕੀਤੀ? ਦੇਖੋ ਲੋਕਾਂ ਨੇ ਸੰਤੁਸ਼ਟੀ ਜਤਾਈ ਹੈ, ਭਾਰਤ ਦੇ ਲੋਕਾਂ ਨੇ ਪਾਰਟੀ ਨੇ ਕੀਤੀ, ਜਿਹੜਾ ਪਰਸੈਪਸ਼ਨ ਬੜੀ ਉਹ ਪਰਸੈਪਸ਼ਨ ਖਤਮ ਹੋਊਗੀ। ਔਰ ਕਸ਼ਮੀਰੀ ਵੀ ਖੁਸ਼ ਰਹਿਣਗੇ। ਕਾਂਗ ਸਾਹਿਬ ਮੈਂ ਤੁਹਾਡੀ ਗੱਲ ਦਾ ਵੈਲਕਮ ਕਰਦਾ ਜੇ ਤੁਸੀਂ ਕਹਿ ਰਹੇ ਹੋ ਕਿ ਸੈਲੀਬ੍ਰੇਸ਼ਨ ਕਿਸ ਚੀਜ਼ ਤੇ, ਮੈਂ ਵੈਲਕਮ ਕਰਦਾ। ਜ਼ਿੰਮੇਵਾਰੀਆਂ ਹੋਰ ਵੱਧ ਗਈਆਂ ਕਿਉਂਕਿ ਸਾਨੂੰ ਫਿਊਚਰ ਰਿਜ਼ਲਟ ਦੇਖਣੇ ਚਾਹੀਦੇ। ਭਾਰਤ ਸਰਕਾਰ ਤੇ ਇੱਕ ਸੂਬੇ ਨੂੰ ਵਿਕਾਸ ਦੇ ਰਾਹ ਤੇ ਲਿਆਉਣ ਦੀ ਜ਼ਿੰਮੇਵਾਰੀ ਹੋਰ ਜ਼ਿਆਦਾ ਵਧੀ ਆ, ਔਰ ਉਸ ਜ਼ਿੰਮੇਵਾਰੀ ਦਾ ਅਹਿਸਾਸ ਹੈ ਭਾਰਤ ਦੀ ਸਰਕਾਰ ਨੂੰ। ਜੈਬਸ ਹੈ ਕਰਨਾ, ਜੈਬਸ ਹੈ, ਤੁਸੀਂ ਉੱਥੇ ਬਹੁਤ ਦੇਰ ਰਹੇ ਹੈਗੇ। ਮੇਰਾ ਸਵਾਲ ਹੈਗਾ ਕਿ ਜੇ ਜੰਮੂ ਕਸ਼ਮੀਰ ਦੇ ਵਿੱਚ ਵਿਕਾਸ ਨਹੀਂ ਹੋ ਰਿਹਾ ਸੀਗਾ, ਉਸ ਲਈ ਅੜਿੱਕਾ ਧਾਰਾ 370 ਹੈ ਜਾਂ ਸਰਹੱਦ ਪਾਰ ਤੋਂ ਜਿਹੜੀ ਦਹਿਸ਼ਤਗਰਦੀ ਆ ਰਹੀ ਹੈ ਉਹ ਅੜਿੱਕਾ ਹੈ? ਉੱਥੋਂ ਦਾ ਜਿਹੜਾ ਇਨਵਾਇਰਮੈਂਟ ਹੈਗੀ ਹੈ ਉਹ ਵਿਕਾਸ, ਪਹਿਲੀ ਗੱਲ ਤਾਂ ਇਹ ਕਹਿਣਾ ਵਿਕਾਸ ਨਹੀਂ ਹੋ ਰਿਹਾ, ਵਿਕਾਸ ਤਾਂ ਉੱਥੇ ਹੋ ਹੀ ਰਿਹਾ ਸੀਗਾ। ਜੋ ਮੈਂ ਕਸ਼ਮੀਰ ਨੂੰ ਦੇਖਿਆ ਸੀਗਾ ਅੱਜ ਤੋਂ 20-25 ਸਾਲ ਪਹਿਲੇ, ਅਤੇ ਜੋ ਕਸ਼ਮੀਰ ਅੱਜ ਦੇ ਦਿਨ ਦੇ ਵਿੱਚ ਹੈ ਉਹਦੇ 'ਚ ਬਹੁਤ ਜ਼ਿਆਦਾ ਫਰਕ ਹੈ। ਪਰ ਵਿਕਾਸ ਦੇ ਨਾਲ ਨਾਲ ਉੱਥੇ ਇਨਸਿਕਿਉਰਿਟੀ ਬਹੁਤ ਜ਼ਿਆਦਾ ਹੈ, ਉੱਥੇ ਡਿਸਰਪਸ਼ਨ, ਡਿਵਾਈਸਿਵਨੈਸ, ਪੋਲੀਟਿਕਸ, ਇਹਨਾਂ ਚੀਜ਼ਾਂ ਦੇ ਕਾਰਨ ਜਿਹੜਾ ਹੈਗਾ, ਜੇ ਜਿੰਨਾ ਕੁ ਉੱਥੇ ਪੈਸਾ ਭੇਜਿਆ ਜਾ ਰਿਹਾ ਸੀਗਾ, ਜਿੰਨੇ ਕੁ ਉੱਥੋਂ ਦੇ ਲੋਕ ਹਾਰਡ ਵਰਕਿੰਗ ਨੇ, ਜਿੰਨਾ ਕੁ ਉੱਥੋਂ ਦਾ ਪੋਟੈਂਸ਼ੀਅਲ ਹੈਗਾ, ਨੈਚੁਰਲ ਰਿਸੋਰਸਿਸ ਦਾ ਪੋਟੈਂਸ਼ੀਅਲ ਹੈ, ਨੈਚੁਰਲ ਇਹਦਾ ਪੋਟੈਂਸ਼ੀਅਲ ਹੈ, ਉਹ ਪੂਰੀ ਤਰ੍ਹਾਂ ਐਕਸਪਲੋਇਟ ਨਹੀਂ ਸੀ ਹੋ ਰਿਹਾ, ਅਤੇ ਉਹ ਹੁਣ ਅੱਗੇ ਹੋਏਗਾ ਕਿ ਨਹੀਂ ਹੋਏਗਾ ਇਹਦੇ ਬਾਰੇ ਤਾਂ ਮੈਂ ਕਹਿ ਨਹੀਂ ਸਕਦਾ। ਉਹਦਾ 370 ਨਾਲ ਕੋਈ ਕੰਸਰਨ ਹੈ ਜਾਂ ਨਹੀਂ? ਓਬਵੀਅਸਲੀ ਨਹੀਂ, 370 ਇਜ਼ ਅ ਪੋਲੀਟੀਕਲ ਇਸ਼ੂ। ਜਿਹੜੀਆਂ ਗੱਲਾਂ ਤੁਸੀਂ ਕਰਾਈਆਂ ਉੱਥੇ ਪੋਟੈਂਸ਼ੀਅਲ ਹੈਗਾ, ਮੇਰੇ ਹਿਸਾਬ ਦੇ ਨਾਲ ਤੇ 370 ਹੋਏ ਕਿ ਨਾ ਹੋਏ ਉਹਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ, ਉਹਦੇ ਨਾਲ ਸਾਰਾ ਇੱਛਾ ਸ਼ਕਤੀ ਤੇ ਡਿਪੈਂਡ ਹੈ। ਹਾਂ ਸਾਰਾ ਇਟ ਇਜ਼ ਹੁਣ ਵੀ ਅਗਰ ਤੁਸੀਂ ਉਹਨੂੰ ਖੋਲ ਦਿੱਤਾ ਹੈ, ਹੁਣ ਵੀ ਅਗਰ ਤੁਸੀਂ ਕਸ਼ਮੀਰ ਨੂੰ ਖੋਲ ਦਿੱਤਾ ਹੈ ਤੇ ਅਲਟੀਮੇਟਲੀ ਕਸ਼ਮੀਰ ਦੇ ਵਿੱਚ ਲੋਕ ਆਪਣੀ ਇਨਵੈਸਟਮੈਂਟ ਲੈ ਕੇ ਜਾਣਗੇ ਕਿ ਨਹੀਂ ਲੈ ਕੇ ਜਾਣਗੇ, ਇਟ ਡਿਪੈਂਡਸ ਅਪੋਨ ਦਾ ਕਸ਼ਮੀਰੀ ਹਿਮਸੈਲਫ, ਹੀ ਇਜ਼ ਦਾ ਵਨ ਹੂ ਹੈਜ਼ ਟੂ ਅਟਰੈਕਟ ਦਾ ਇਨਵੈਸਟਮੈਂਟ ਟੂਵਰਡਸ ਹਿਮ। ਅਗਰ ਕਸ਼ਮੀਰੀ ਆਪਣੇ ਆਪ ਹੀ ਉਹਨੂੰ ਨਹੀਂ ਅਟਰੈਕਟ ਕਰੇਗਾ ਤੇ ਇਨਵੈਸਟਮੈਂਟ ਕਿਹੜੇ ਪਾਸੇ ਜਾਏਗੀ? ਅਗਰ ਤੁਸੀਂ ਡਿਵੈਲਪਮੈਂਟ ਦੇ ਪੈਕੇਜ ਹੀ ਦੇਣੇ ਤੇ ਉਹ ਪਹਿਲੇ ਵੀ ਦੇ ਰਹੇ ਸੀ, ਕਸ਼ਮੀਰੀਆਂ ਨੂੰ ਰੋਜ਼ਗਾਰ ਦਾ ਆਫਰ ਕੀਤਾ ਜਾਂਦਾ ਹੈਗਾ, ਫਿਰ ਕਸ਼ਮੀਰੀ ਅਕਸੈਪਟ ਕਰਨਗੇ? ਆਪਣੇ ਫਾਇਦੇ ਵਾਸਤੇ ਕਿਸ ਤਰੀਕੇ ਨਾਲ ਯੂਜ਼ ਕਰ ਰਹੇ ਉਹਨਾਂ ਦੇ ਉੱਤੇ ਡਿਪੈਂਡ ਕਰਦਾ ਹੈ। ਗੁਆਂਢੀ ਕਿਹੋ ਜਿਹੇ ਹੋ? ਗੁਆਂਢੀ ਚੰਗੇ ਹੋਣ, ਸ਼ਾਂਤੀ ਦੀ ਗੱਲ ਕਰਦੇ ਹੋਣ, ਉਹ ਤਾਂ ਹੀ ਸੰਭਵ ਹੈ ਜੇ ਅਸੀਂ ਵੀ ਸ਼ਾਂਤੀ ਦੀ ਗੱਲ ਕਰਦੇ ਹੋਈਏ, ਦੋਨੋਂ ਪਾਸੇ ਪਹਿਲ ਕਰਨੀ। ਹਾਂ ਅਸੀਂ ਵੀ ਆਪ ਜਿਵੇਂ ਕੱਲ੍ਹ ਵੀ ਕਿਹਾ ਸੀ ਮੈਂ, ਦੁਨੀਆ ਦੇ ਕਿਸੇ ਕੋਰਨਰ ਦੇ ਵਿੱਚ ਵੀ ਕਿਸੇ ਸਮਾਜ ਦੇ ਨਾਲ ਅਨਿਆਏ ਹੋ ਰਿਹਾ ਹੋਵੇ, ਉਹਦੀ ਆਵਾਜ਼ ਨਾ ਸੁਣੀ ਜਾ ਰਹੀ ਹੋਵੇ, ਕਿਸੇ ਸਟੇਟ ਦੇ ਵਿੱਚ ਵੀ, ਸੋਵਰਨ ਸਟੇਟ ਦੇ ਵਿੱਚ ਵੀ ਇੱਕ ਹਿੱਸੇ ਦੀ ਗੱਲ ਨਾ ਸੁਣੀ ਜਾ ਰਹੀ ਹੋਵੇ, ਦੁਨੀਆ ਦੇ ਹਰ ਨਾਪਸੰਦ ਨਾਗਰਿਕ ਦਾ ਫਰਜ਼ ਬਣਦਾ ਹੈ ਕਿ ਉਹਦੇ ਖਿਲਾਫ਼ ਆਵਾਜ਼ ਉਠਾਵੇ। ਪਾਕਿਸਤਾਨ ਦੇ ਵਿੱਚ ਕਿਤੇ ਬਲੂਚਿਸਤਾਨ ਦੇ ਵਿੱਚ ਹੋਏ, ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਅਮਰੀਕਾ ਦੇ ਵਿੱਚ ਕਿਸੇ ਨਾਲ ਹੋਵੇ, ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਇੰਡੀਆ ਦੇ ਵਿੱਚ ਹੋਏ, ਦੁਨੀਆ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਮੈਂ ਇੱਕ ਗੱਲ ਹੋਰ ਕਹਿ ਦੇਣਾ ਚਾਹੁੰਦਾ ਸਰ, ਰਿਸੋਰਸਿਸ, ਇੰਡਸਟਰੀ, ਛੱਤੀਸਗੜ੍ਹ ਦੇ ਵਿੱਚ ਤਾਂ ਬਹੁਤ ਕੁਛ ਹੋਇਆ, ਪਰ ਹੋਇਆ ਆਖਿਰ ਰਿਸੋਰਸਿਸ ਦੀ ਲੁੱਟ। ਡਿਵੈਲਪਮੈਂਟ ਕਿੰਨਾ ਹੋਇਆ ਸਾਨੂੰ ਪਤਾ ਹੈ, ਜਿਵੇਂ ਤੁਸੀਂ ਕਿਹਾ, ਜੇ ਮਾਹੌਲ ਸਿਰਜੋਗੇ ਤਾਂ ਫਿਰ ਲੋਕ ਵੇਖਣਗੇ ਨਾ, ਜੇ ਲੋਕਾਂ ਦਾ ਪੋਲੀਟੀਕਲ ਡਿਸਕੋਰਸ ਹੀ ਇਸ ਤਰ੍ਹਾਂ ਦਾ ਹੋ ਗਿਆ। ਮੇਵਾਤ ਦੀ ਮੈਂ ਗੱਲ ਕੀਤੀ, ਚੌਥੇ ਦਿਨ ਖਬਰ ਆ ਜਾਂਦੀ ਹੈ ਲਿੰਚਿੰਗ ਹੋ ਗਈ, ਸਰਕਾਰਾਂ ਚੁੱਪ ਨੇ, ਗਾਂ ਦੇ ਨਾਂ 'ਤੇ ਬੰਦੇ ਨੂੰ ਮਾਰ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਦੀ ਜਦੋਂ ਘਟਨਾਵਾਂ ਹੁੰਦੀਆਂ ਨੇ, ਉਦੋਂ 370 ਹੋਵੇ ਨਾ ਹੋਵੇ, ਤੁਸੀਂ ਉਹ ਜੋ ਮਰਜ਼ੀ ਕਰ ਲਓ, ਤੁਹਾਡੀ ਵਿਲ ਪਾਵਰ, ਪੋਲੀਟੀਕਲ ਡਿਸਕੋਰਸ ਦਾ ਮਾਹੌਲ, ਅਤੇ ਉਹਦੇ ਵਾਸਤੇ ਸਪੇਸ ਕ੍ਰੀਏਟ ਹੋਏਗਾ, ਉਹੀ ਤੁਹਾਨੂੰ ਇੰਟੀਗ੍ਰੇਟ ਕਰੇਗਾ, ਉਹੀ ਅੱਗੇ ਲੈ ਕੇ ਜਾਏਗਾ। ਜੈਵੰਤ ਜੀ, ਲਾਸਟ ਪੁਆਇੰਟ ਤੁਹਾਡਾ ਚਾਹੀਦਾ ਮੈਨੂੰ, ਕਮੈਂਟ ਮੈਨੂੰ ਇਹ ਚਾਹੀਦਾ, ਇੰਡੀਆ ਪਾਕਿਸਤਾਨ ਦੇ ਵਿਚਾਲੇ ਜੇ ਹੁਣ ਸ਼ਾਂਤੀ ਦੀ ਗੱਲ ਤੋਰਨੀ ਹੈਗੀ ਆ, ਮੈਂ ਅੱਜ ਦੀ ਕੁੜੱਤਨ ਦੇ ਹਿਸਾਬ ਦੇ ਨਾਲ ਸ਼ਾਇਦ ਬਹੁਤ ਪਹਿਲਾਂ ਇਹ ਸਵਾਲ ਕਰ ਰਿਹਾ, ਉਹ ਸਭ ਦੇ ਲਈ ਕੌਣ ਭੂਮਿਕਾ ਨਿਭਾ ਸਕਦਾ? ਇੰਡੀਆ ਪਾਕਿਸਤਾਨ ਦੇ ਵਿੱਚ ਸ਼ਾਂਤੀ, ਅਤੇ ਇੰਡੀਆ ਤਾਂ ਹਮੇਸ਼ਾ ਹੀ ਤਿਆਰ ਰਿਹਾ ਸ਼ਾਂਤੀ ਵਾਸਤੇ। ਪੁਆਇੰਟ ਇਹ ਹੈ ਕਿ ਪਾਕਿਸਤਾਨ ਕਦੋਂ ਇਹ ਸ਼ਾਂਤੀ ਵਾਸਤੇ ਤਿਆਰ ਹੋਏਗਾ ਕਿ ਨਹੀਂ ਹੋਏਗਾ। ਇੰਡੀਆ ਨੂੰ ਇੱਕ, ਇੰਡੀਆ ਇੱਕ ਬਹੁਤ ਮੈਚਿਓਰ ਡੈਮੋਕ੍ਰੇਸੀ ਹੈਗੀ ਹੈ। ਅਮਰੀਕਾ ਚੀਨ ਦੀ ਕੋਈ ਭੂਮਿਕਾ? ਹਾਂਜੀ, ਅਮਰੀਕਾ ਚੀਨ ਦੀ ਕੋਈ ਭੂਮਿਕਾ ਇਸ ਵਿੱਚ? ਨਹੀਂ, ਅਮਰੀਕਾ ਚੀਨ ਆਪਣੇ ਰਸਤੇ ਨੇ, ਅਗਰ ਅਸੀਂ ਦੋਵੇਂ ਡਿਸਾਈਡ ਕਰ ਲਈਏ ਕਿ ਅਸੀਂ ਆਪਣੇ ਪੀਸ ਲੈ ਕੇ ਆਉਣਾ ਹੈ, ਤਾਂ ਨਾ ਅਮਰੀਕਾ ਇਹਦੇ ਵਿੱਚ ਕੁਛ ਕਰ ਸਕਦਾ, ਨਾ ਚੀਨ। ਅਸੀਂ ਦੋਵੇਂ ਡਿਸਾਈਡ ਕਰ ਸਕਦੇ ਹਾਂ,
ਇੰਡੀਆ ਪਾਕਿਸਤਾਨ ਅਸੀਂ ਤੇ ਹਰ ਹਾਲਤ 'ਚ ਡਿਸਾਈਡ ਕਰ ਸਕਦੇ ਹਾਂ। ਇੰਡੀਆ ਨੇ ਤਾਂ ਪਹਿਲਾਂ ਹੀ ਡਿਸਾਈਡ ਕਰ ਲਿਆ ਹੈ, ਇੰਡੀਆ ਨੇ ਅੱਜ ਤੱਕ ਕਦੀ ਕੁਛ ਨਹੀਂ ਐਸਾ ਪਾਕਿਸਤਾਨ ਦੇ ਨਾਲ ਕੀਤਾ ਜਿਹੜਾ ਇੰਡੀਆ ਨੂੰ ਨਹੀਂ ਸੀ ਕਰਨਾ ਚਾਹੀਦਾ। ਕਰਤਾਰਪੁਰ ਲਾਂਘਾ ਪੀਸ ਕੋਰੀਡੋਰ ਬਣ ਸਕਦਾ? ਬਿਲਕੁਲ 100% ਬਣ ਨਹੀਂ ਸਕਦਾ, ਬਣੇਗਾ ਬਣੇਗਾ। ਉਹਦੇ ਵਿੱਚ ਤੇ ਉਹਦੇ ਵਿੱਚ ਪਾਕਿਸਤਾਨ ਦਾ ਵੀ ਬਹੁਤ ਫਾਇਦਾ ਹੈ। ਤੇ ਵੈਸੇ ਜੇ ਜਿਸ ਤਰੀਕੇ ਨਾਲ ਕੁਰੇਸ਼ੀ ਨੇ ਆਪਣੀ ਇੱਕ ਸਟੇਟਮੈਂਟ ਦਿੱਤੀ ਹੈ, ਉਹ ਇੱਕ ਸਾਈਕੋਲੋਜੀਕਲ ਆਪਰੇਸ਼ਨ ਖੇਡ ਰਿਹਾ ਸੀਗਾ ਟੂ ਡਿਵਾਈਡ ਦ ਸਿੱਖ ਕਮਿਊਨਿਟੀ, ਬਟ ਡਿਸਪਾਈਟ ਦੈਟ ਕਰਤਾਰਪੁਰ ਕੋਰੀਡੋਰ ਤੇ 100% ਬਣੇਗਾ। ਚਲੋ ਬਹੁਤ ਬਹੁਤ ਅਹਿਮ ਗੱਲ ਕਹੀ ਹੈ ਤੁਸੀਂ। ਪੰਜਾਬ ਦੇ ਸੰਦਰਭ 'ਚ ਇੱਕ ਗੱਲ ਮੇਰੀ ਰਹਿ ਗਈ ਸੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪੰਜਾਬ ਦੇ ਸੂਬੇ ਨੂੰ ਹੋਰ ਇੰਟੈਂਸ਼ਨ ਦੀ ਲੋੜ ਹੈ, ਉਹਦੇ ਲਈ ਸਾਡੀ ਪੰਜਾਬ BJP ਯੂਨਿਟ ਵੀ ਜੋ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਪੰਜਾਬ ਸਰਕਾਰ ਜਿਹੜੀ ਮੌਜੂਦਾ ਉਹਦਾ ਜਿਹੜਾ ਰਵੱਈਆ ਬੜਾ ਨਕਾਰਾਤਮਕ। ਚਲੋ ਠੀਕ ਹੈ, ਤੁਸੀਂ ਪੰਜਾਬ ਦਾ ਸੋਚ ਲਓ, ਤੁਸੀਂ ਪੰਜਾਬ ਦਾ ਸੋਚ ਲਓ, ਜਿਹੜਾ ਸਹਿਯੋਗ ਹੈ ਪੰਜਾਬ ਨਾਲ, ਮੈਂ ਤੁਹਾਡਾ ਵੈਲਕਮ ਕਰੂੰਗਾ ਜੇ ਤੁਸੀਂ ਪੰਜਾਬ ਦਾ ਸੋਚੋਗੇ। ਮੈਂ ਵੈਲਕਮ ਕਰੂੰਗਾ ਫਾਈਨਾਂਸ ਕਮਿਸ਼ਨ ਦੀ ਰਿਪੋਰਟ ਪੰਜਾਬ ਨੂੰ ਕੇ ਪੈਕੇਜ ਦਵਾ ਦਿਓ। ਹਾਂ, ਇਹ ਪੈਕੇਜ ਦਵਾ ਦਿਓ। ਨਹੀਂ, ਪੰਜਾਬ ਤੋਂ ਬਹੁਤ ਬਹੁਤ ਪੰਜਾਬ ਨੇ ਪੰਜਾਬ ਨੂੰ ਮੈਂ ਮੰਨ ਰਿਹਾ ਨਾ ਵੀ ਪੰਜਾਬ ਨੂੰ ਸਪੈਸ਼ਲ ਇੰਟੈਂਸ਼ਨ ਦੀ ਲੋੜ ਹੈ ਔਰ ਸੈਂਟਰ ਸਰਕਾਰ ਇਸ ਤੇ ਗੰਭੀਰਤਾ ਨਾਲ ਵਿਚਾਰ ਕਰ ਰਹੀ ਹੈ। ਤੁਸੀਂ ਕਰੋਗੇ ਕੋਸ਼ਿਸ਼ਾਂ ਜਾ ਕੇ? ਵਿਚਾਰ ਅਸੀਂ ਕਰ ਰਹੇ ਹਾਂ ਆਲਰੇਡੀ। ਚਲੋ ਆਲਰੇਡੀ ਕਰ ਰਹੇ। ਵੈਸੇ ਮੈਨੂੰ ਕਹਿਣਾ ਨਹੀਂ ਚਾਹੀਦਾ, ਮੈਂ ਹਾਰ ਪਾ ਦੂੰਗਾ ਤੁਹਾਡੇ ਜੇ ਤੁਸੀਂ ਪੰਜਾਬ ਨੂੰ ਕੁਝ ਦੇਵੋਗੇ। ਬਹੁਤ ਧੰਨਵਾਦ ਤੁਹਾਡਾ ਕੰਗ ਸਾਹਿਬ ਗੁਜ਼ਾਰਾ ਸਾਹਿਬ। ਪਰ ਇਕੱਲੇ ਟੀਵੀ ਤੇ ਕਹਿਣ ਦੇ ਨਾ ਪਾ ਦਿਓ। ਹੈ ਟੀਵੀ ਤੇ ਬਿਆਨ ਦੇਣ ਤੇ ਨਾ ਪਾ ਦਿਓ। ਨਹੀਂ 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 ਟੀਵੀ ਤੇ ਬਿਆਨ ਦੇ, ਜਦੋਂ ਪੈਕੇਜ ਆ ਜਾਊਗਾ ਮੈਂ ਹਾਰ ਪਾ ਦੂੰਗਾ। ਹੋਰ ਦੱਸੋ, ਵੈਸੇ ਮੈਂ ਕਦੇ ਕਿਸੇ ਪੋਲੀਟੀਸ਼ੀਅਨ ਤੇ ਹਾਰ ਨਹੀਂ ਪਾਇਆ। ਬਹੁਤ ਧੰਨਵਾਦ ਕਰਨਾ ਚਾਹੁੰਦਾ ਤੁਹਾਡਾ। ਹਾਰ ਮੈਂ ਉਹਨਾਂ ਦੇ ਵੀ ਪਾ ਦੂੰਗਾ ਜਿਹਦੇ ਭਾਰਤ ਪਾਕਿਸਤਾਨ ਵਿੱਚ ਸ਼ਾਂਤੀ ਕਰ ਦੇਣ ਕੇ, ਜਿਹੜੇ ਦੋਹਾਂ ਮੁਲਕਾਂ ਨੂੰ ਇੱਕ ਲੀਹ ਤੇ ਲਿਆਣ ਕੇ ਪਾਕਿਸਤਾਨ ਤੇ ਭਾਰਤ ਤੇ ਪੰਜਾਬ ਆ ਜਿਹੜੇ ਉਹ ਆਪਸ ਵਿੱਚ ਮਿਲ ਜਾਣਗੇ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਵਿੱਚ ਆਪਸੀ ਸੱਭਿਆਚਾਰ ਦੀਆਂ ਗੱਲਾਂ ਹੋਣਗੀਆਂ, ਪੁਰਾਣੀਆਂ ਰਵਾਇਤਾਂ ਦੀਆਂ ਗੱਲਾਂ ਹੋਣਗੀਆਂ। ਜਦੋਂ ਇਹੋ ਜਿਹੀਆਂ ਗੱਲਾਂ ਹੋਣਗੀਆਂ ਫਿਰ ਹਾਰ ਆ ਸਾਡੇ ਆਪੋ ਆਪਣੇ ਪੈ ਜਾਣਗੇ, ਅਤੇ ਜੇ ਹਾਰ ਪਾਉਣੇ ਹੈਗੇ ਆ ਤਾਂ ਜਿੱਤ ਦੇ ਹਾਰ ਪਾਓ। ਦੋਨੋਂ ਮੁਲਕ ਆ ਜਿਹੜੇ ਉਹ ਜਿੱਤ ਤਾਂ ਹੀ ਸਕਦੇ ਆ, ਗਰੀਬੀ, ਭ੍ਰਿਸ਼ਟਾਚਾਰ, ਬੇਰੁਜ਼ਗਾਰੀ ਇਹਨਾਂ ਸਾਰੇ ਮੁੱਦਿਆਂ 'ਤੇ ਜੇ ਇਕੱਠੇ ਲੜਾਈ ਲੜ ਲੈਣ ਤਾਂ ਬਹੁਤ ਕੁਝ ਜਿੱਤਿਆ ਜਾ ਸਕਦਾ। ਹਥਿਆਰਾਂ ਨਾਲ ਜੰਗ ਤਾਂ ਜਿੱਤੀ ਜਾ ਸਕਦੀ ਹੈ ਪਰ ਦਿਲ ਨਹੀਂ ਜਿੱਤੇ ਜਾ ਸਕਦੇ। ਬਹੁਤ ਧੰਨਵਾਦ।